ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਇੱਕ ਵਾਰੀ ਫਿਰ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਯੂਨਾਈਟਿਡ ਸਟੇਟਸ ਇਹ ਮੁਲਕ ਜਿਹਨੂੰ ਲੈਂਡ ਆਫ ਦ ਫਰੀ ਕਿਹਾ ਜਾਂਦਾ ਹੈ, ਉਹ ਇੱਕ ਬਹੁਤ ਵੱਡੀ ਚੀਜ਼ ਦਾ ਗੁਲਾਮ ਬਣਿਆ ਹੋਇਆ ਹੈ। ਇਸ ਮੁਲਕ ਦੇ ਵਿੱਚ ਕਿੰਨੇ ਸਾਲਾਂ ਤੋਂ, ਕਿੰਨੇ ਦਹਾਕਿਆਂ ਤੋਂ ਅਸੀਂ ਕਹਿ ਸਕਦੇ ਹਾਂ, ਇੱਕ ਇੰਨੀ ਵੱਡੀ ਬਿਮਾਰੀ ਫੈਲ ਰਹੀ ਹੈ ਜਿਹਦਾ ਕਿਸੇ ਵੀ ਡਾਕਟਰ ਕੋਲ ਕੋਈ ਇਲਾਜ ਨਹੀਂ ਹੈਗਾ। ਹਰ ਦੂਜੇ ਦਿਨ ਸਾਨੂੰ ਇਹੋ ਜਿਹੀ ਖਬਰਾਂ ਬਾਰੇ ਸੁਣਨ ਨੂੰ ਮਿਲਦਾ ਹੈ, ਬਟ ਫਿਰ ਵੀ ਅਸੀਂ ਲਾਚਾਰ ਹੋ ਕੇ ਕੁਛ ਨਹੀਂ ਕਰ ਸਕਦੇ। ਇੱਕ ਵਾਰੀ ਫਿਰ ਇਸ ਮੁਲਕ ਦੇ ਵਿੱਚ ਅਫਸੋਸ ਮਨਾਇਆ ਜਾ ਰਿਹਾ ਹੈ। ਸਾਰੀ ਫੈਡਰਲ ਬਿਲਡਿੰਗਸ ਤੇ ਜੋ ਅਮਰੀਕਨ ਫਲੈਗ ਹੈਗਾ ਉਹਨੂੰ ਹਾਫ ਮਾਸਟ ਤੇ ਲੋਅਰ ਕੀਤਾ ਹੋਇਆ ਹੈ ਅੱਜ, ਬਿਕੋਜ਼ ਇੱਕ ਵਾਰੀ ਫਿਰ ਇੱਕ ਮੈਸ ਸ਼ੂਟਿੰਗ ਨੇ ਜਾਨਾਂ ਕਲੇਮ ਕੀਤੀਆਂ, ਲਾਈਵਸ ਕਲੇਮ ਕੀਤੀਆਂ। ਕੱਲ੍ਹ ਇੱਕ 18 ਸਾਲ ਦੇ ਨੌਜਵਾਨ ਨੇ ਇੱਕ ਐਲੀਮੈਂਟਰੀ ਸਕੂਲ ਦੇ ਵਿੱਚ ਜਾ ਕੇ ਨਿੱਕੇ ਨਿੱਕੇ ਬੱਚਿਆਂ ਦੀ ਜਾਨਾਂ ਲਿੱਤੀਆਂ। ਉਵਾਲਡੀ ਟੈਕਸਸ ਦੇ ਵਿੱਚ ਇੱਕ ਐਲੀਮੈਂਟਰੀ ਸਕੂਲ ਅੱਜ ਇੱਕ ਕਮਿਊਨਿਟੀ, ਇੱਕ ਬਹੁਤ ਹੀ ਛੋਟੀ, ਬਹੁਤ ਹੀ ਕਲੋਜ਼ ਕਮਿਊਨਿਟੀ ਇੱਕ ਇਹੋ ਜਿਹਾ ਅਫਸੋਸ ਮਨਾ ਰਹੀ ਹੈ ਜੋ ਰੱਬ ਕਰੇ ਕਿਸੇ ਨੂੰ ਨਾ ਮਨਾਉਣਾ ਪਏ ਕਦੀ ਵੀ। 19 ਬੱਚਿਆਂ ਦੀ ਜਾਨਾਂ ਗਈਆਂ, 2 ਟੀਚਰਾਂ ਦੀ ਜਾਨਾਂ ਗਈਆਂ। ਇਸ ਸਟੋਰੀ ਦੀ ਵੱਖ-ਵੱਖ ਡਿਟੇਲਸ ਇਮਰਜ ਹੋ ਰਹੀਆਂ। ਆਮ ਸ਼ੋਰ ਤੁਸੀਂ ਕਵਰੇਜ ਹੋਰ ਵੀ ਮੀਡੀਆ 'ਤੇ ਵੇਖੀ ਹੋਣੀ ਹੈ। ਅੱਜ ਇੱਕ ਵਾਰੀ ਫਿਰ ਇਹ ਮੁਲਕ ਇੱਕ ਮੈਸ ਸ਼ੂਟਿੰਗ, ਇੱਕ ਟ੍ਰੈਜੇਡੀ ਦੇ ਨਾਲ ਝੇਲ ਰਿਹਾ ਹੈ। ਪਿਛਲੇ ਹਫਤੇ ਹੀ ਬਫਲੋ ਦੇ ਵਿੱਚ ਜੋ ਮੈਸ ਸ਼ੂਟਿੰਗ ਹੋਈ ਹੈ ਉਹਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦੇ ਕੇ ਹਟੇ ਸੀ। ਯਕੀਨ ਨਹੀਂ ਹੋ ਰਿਹਾ ਕਿ ਇੰਨੀ ਛੇਤੀ ਇੱਕ ਵਾਰੀ ਫਿਰ ਇਹੋ ਜਿਹੀ ਖਬਰ ਤੁਹਾਡੇ ਨਾਲ ਸ਼ੇਅਰ ਕਰਨੀ ਪੈ ਰਹੀ ਹੈ, ਉਹ ਵੀ ਬੱਚਿਆਂ ਨੂੰ ਲੈ ਕੇ। ਇਸ ਸਟੋਰੀ ਦੇ ਵਿੱਚ ਹਲੇ ਇਨਵੈਸਟੀਗੇਟਰਸ ਮੋਟਿਵ ਲੱਭ ਰਹੇ ਹੈ। ਜਿਸ ਤਰ੍ਹਾਂ ਬਫਲੋ ਦੇ ਵਿੱਚ ਸ਼ੂਟਰ ਨੇ ਇੱਕ ਸਾਫ਼ ਮੋਟਿਵ ਰੱਖਿਆ ਸੀ ਕਿ ਮੈਂ ਇਹ ਮੰਨਦਾ ਕਿ ਕਾਲਿਆਂ ਦੀ ਕਮਿਊਨਿਟੀ ਗੋਰਿਆਂ ਨੂੰ ਖਤਰਾ ਪੋਜ਼ ਕਰਦੀ ਹੈ, ਉਹਨਾਂ ਨੂੰ ਮੈਂ ਖਤਮ ਕਰਨਾ ਚਾਹੁੰਦਾ ਹੈ ਫਲਾਨਾ। ਬਟ ਇਸ ਸ਼ੂਟਿੰਗ ਦੇ ਵਿੱਚ ਇਹੋ ਜਿਹਾ ਕੋਈ ਮੋਟਿਵ ਹਲੇ ਨਹੀਂ ਰਿਲੀਜ਼ ਹੋਇਆ ਕਿ ਕਿਉਂ ਇੱਕ ਐਲੀਮੈਂਟਰੀ ਸਕੂਲ ਦੇ ਵਿੱਚ 9-10 ਸਾਲਾਂ ਦੇ ਬੱਚਿਆਂ ਨੂੰ ਇੰਨੀ ਬੇਸਬਰੀ ਦੇ ਨਾਲ, ਬੇਰਹਿਮੀ ਦੇ ਨਾਲ ਮਾਰਿਆ ਗਿਆ। ਪਿਓਰ ਈਵਲ, ਇਹੋ ਜਿਹੀ ਹੈਡਲਾਈਨ ਸੁਣਨ ਨੂੰ ਮਿਲ ਰਹੀ ਹੈ ਕਿ ਜੋ ਬੀਤਿਆ ਇਸ ਸਕੂਲ ਦੇ ਵਿੱਚ ਉਹ ਪਿਓਰ ਈਵਲ ਸੀਗਾ ਕਿ ਇਸ ਸ਼ੂਟਰ ਨੇ ਸਕੂਲ ਦੇ ਵਿੱਚ ਜਾ ਕੇ ਅਸੌਲਟ ਰਾਈਫਲ ਦੇ ਨਾਲ ਇੱਕ ਸਕੂਲ ਦੇ ਇੱਕ ਕਲਾਸਰੂਮ ਦੇ ਵਿੱਚ ਜਾ ਕੇ ਸਾਰੇ ਕਲਾਸਰੂਮ ਦੇ ਸਾਰੇ ਬੱਚਿਆਂ ਨੂੰ, ਟੀਚਰਾਂ ਨੂੰ ਮਾਰ ਕੇ ਆਪਣੇ ਆਪ ਨੂੰ ਉਸ ਕਲਾਸਰੂਮ ਦੇ ਵਿੱਚ ਬੰਦ ਕਰ ਲਿਆ ਅਤੇ ਜਿਸ ਤਰ੍ਹਾਂ ਪੁਲਿਸ ਅੰਦਰ ਆ ਰਹੀ ਸੀ ਉਹਨਾਂ 'ਤੇ ਵਾਰ ਕਰ ਰਿਹਾ ਸੀ ਤਾਂ ਕਿ ਉਹ ਉਹਨੂੰ ਰੋਕ ਨਾ ਸਕਣ। ਇਸ ਸ਼ੂਟਰ ਕੋਲ ਇੱਕ ਅਸੌਲਟ ਰਾਈਫਲ ਸੀਗਾ, ਉਹਦੇ ਕਲਿਪਸ ਹੋਰ ਸੀਗੇ, 7 ਕਲਿਪਸ ਹੋਰ ਸੀਗੇ ਜਿਨ੍ਹਾਂ ਦੇ ਵਿੱਚ 30-30 ਬੁਲਟਾਂ ਈਚ, 200 ਤੋਂ ਵੱਧ ਹੋਰ ਇਹ ਬੁਲੇਟਸ ਲੈ ਕੇ ਤਿਆਰ ਹੋ ਕੇ ਆਇਆ ਸੀ। ਐਂਡ ਆਫ ਕੋਰਸ ਜਦੋਂ ਵੀ ਇਹੋ ਜਿਹੀ ਕੋਈ ਸ਼ੂਟਿੰਗ ਹੁੰਦੀ ਹੈ, ਡੈਮੋਕ੍ਰੈਟਸ, ਰਿਪਬਲਿਕਨਸ, ਡੈਮੋਕ੍ਰੈਟਸ ਖਾਸ ਕਰਕੇ ਹਰ ਇੱਕ ਪੋਲੀਟੀਸ਼ੀਅਨ ਆਪ ਦਾ ਰਿਸਪੌਂਸ ਪਬਲਿਕਲੀ ਦਿੰਦੇ ਹੈ। ਡੈਮੋਕ੍ਰੈਟਸ ਵੱਲੋਂ ਅਗਰ ਅਸੀਂ ਪੋਲੀਟੀਕਲੀ ਗੱਲ ਕਰੀਏ ਤਾਂ ਸੈਨੇਟਰ ਚੱਕ ਸ਼ੂਮਰ ਆਫ ਨਿਊਯਾਰਕ ਆਲਰੇਡੀ ਐਕਟ ਕਰ ਰਹੇ। ਉਹਨਾਂ ਨੇ ਇੱਕ ਕਿਸਮ ਦਾ ਰਸਤਾ ਖੋਲ੍ਹਿਆ ਤਾਂ ਕਿ ਬੈਕਗਰਾਊਂਡ ਚੈੱਕਸ ਤੇ ਹੋਰ ਸਖਤੀ ਦੇ ਕਾਨੂੰਨ ਪਾਸ ਕੀਤੇ ਜਾਣ। ਬਿਕੋਜ਼ ਇਹ ਜੋ ਇੰਡੀਵਿਜੂਅਲ ਸੀਗਾ ਇਹਦੀ ਵੀ ਬੈਕਗਰਾਊਂਡ ਤੁਸੀਂ ਕਹਿ ਲਓ ਪ੍ਰੋਬਲਮੈਟਿਕ ਸੀਗੀ, ਬਟ ਫਿਰ ਵੀ ਇਹ ਜਾ ਕੇ ਲੀਗਲੀ ਬੰਦੂਕਾਂ ਖਰੀਦ ਕੇ ਇਹ ਵਾਰ ਕਰ ਪਾਇਆ। ਐਂਡ ਆਫ ਕੋਰਸ ਜਿੱਥੇ ਡੈਮੋਕ੍ਰੈਟਸ ਗਨ ਕੰਟਰੋਲ ਦੀ ਗੱਲ ਕਰ ਰਹੇ ਹੈ, ਰਿਪਬਲਿਕਨਸ ਦੇ ਉੱਤੇ ਇੱਕ ਵਾਰੀ ਫਿਰ ਇੱਕ ਇਹੋ ਜਿਹੀ ਨਜ਼ਰ ਪਾਈ ਗਈ ਕਿ ਇਹਨਾਂ ਨੇ
उस संस्था तो NRA तो पैसे लिते, नैशनल राइफल एसोसीएशन, जो कि यूनाइटेड स्टेट्स दे विच सब तो ज़्यादा पैसा खर्चदी है बंदूकां दे सेल्स नूं, बंदूकां दी राइट्स नूं वधाउण लई। NRA गन लॉबी ऑर्गेनाइजेशन ਦਾ जो इन्फ्लुएंस हैगा ਉਹ ਤੁਸੀਂ ਇਹ ਨੰਬਰਸ ਦੇ ਵਿੱਚ ਵੇਖ ਸਕਦੇ ਹੋ। ਇਹ ਗ੍ਰਾਫ 92 ਤੋਂ ਲੈ ਕੇ 18 ਤੱਕ ਦਾ ਡਾਟਾ ਸਾਨੂੰ ਦੱਸਦਾ ਹੈ ਕਿ ਜੋ ਰੈੱਡ ਲਾਈਨਾਂ ਹੈਗੀਆਂ ਉਹ ਰਿਪਬਲਿਕਨ ਪਾਰਟੀ ਦੇ ਹਰ ਸਾਲ ਤੁਸੀਂ ਦੇਖ ਲਓ ਕਿੰਨੀ ਰਿਪਬਲਿਕਨ ਪਾਰਟੀ ਨੇ NRA ਤੋਂ ਪੋਲੀਟੀਕਲ ਕੰਟਰੀਬਿਊਸ਼ਨਸ ਲਿੱਤੀਆਂ। ਦੂਜੇ ਬੰਨੇ ਜੋ ਬਲੂ ਲਾਈਨਾਂ ਹੈਗੀਆਂ ਜੋ ਥੱਲੇ ਜਾ ਰਹੀਆਂ 16 ਤੇ 18 ਦੇ ਵਿੱਚ ਉਹ ਦਿਸਦੀ ਵੀ ਨਹੀਂ ਹੈਗੀਆਂ, ਉਹ ਡੈਮੋਕ੍ਰੈਟਿਕ ਪਾਰਟੀ ਨੇ NRA ਤੋਂ ਕਿੰਨੀ ਪੋਲੀਟੀਕਲ ਕੰਟਰੀਬਿਊਸ਼ਨਸ ਦਿੱਤੀਆਂ ਉਹਦੀ ਇਹ ਗਿਣਤੀ ਹੈਗੀ। NRA ਪੈਸੇ ਦੇ ਕੇ ਆਪ ਦੀ ਬੰਦੂਕਾਂ ਦੇ ਤੁਸੀਂ ਕਹਿ ਲਓ ਅਵੇਲੇਬਿਲਿਟੀ, ਬੰਦੂਕਾਂ ਦੇ ਕੰਟਰੋਲ ਦੇ ਅਰਾਊਂਡ ਹੱਕਾਂ ਨੂੰ ਵਧਾ ਰਿਹਾ ਹੈ ਤਾਂ ਕਿ ਕੰਟਰੋਲ ਨਾ ਹੋਏ, ਬੈਕਗਰਾਊਂਡ ਚੈੱਕਸ ਨਾ ਹੋਣ, ਛੋਟੀ ਉਮਰਾਂ ਦੇ ਵਿੱਚ ਵੱਡੀ ਬੰਦੂਕਾਂ ਲੋਕੀ ਲੈ ਸਕਣ, ਕੋਈ ਲਾਇਸੈਂਸ ਨਹੀਂ, ਕੋਈ ਓਪਨ ਕੈਰੀ ਨਹੀਂ, ਮਤਲਬ ਕੁਛ ਵੀ ਨਾ ਹੋਏ। ਇਹੋ ਜਿਹੀ ਚੀਜ਼ਾਂ 'ਤੇ ਕੰਮ ਕਰਨ ਲਈ NRA ਇਹੋ ਜਿਹੇ ਪੈਸੇ ਖਰਚ ਕਰ ਰਹੀ ਹੈ। ਐਂਡ ਆਫ ਕੋਰਸ ਕੁਛ ਪੋਲੀਟੀਸ਼ੀਅਨਸ ਇਸ ਹਿਪੋਕ੍ਰੇਸੀ ਦੇ ਵਿੱਚ ਹੁਣ ਫਸ ਗਏ, ਜਿਸ ਤਰ੍ਹਾਂ ਮਿਟ ਰੋਮਨੀ ਦੀ ਕੱਲ ਇੱਕ ਟਵੀਟ, ਆਫ ਕੋਰਸ ਸਾਰਿਆਂ ਨੇ ਆਪਣਾ ਮੈਸੇਜ ਦਿੱਤਾ, ਬਟ ਮਿਟ ਰੋਮਨੀ ਨੇ ਖਾਸ ਕਰਕੇ ਇਹ ਟਵੀਟ, grief overwhelms the soul, children slaughtered, lives extinguished, parents hearts wrenched, incomprehensible, I offer prayer and condolences। मैं अरदास करदा, बट अरदास की कर सकती है ਜਦੋਂ ਮਿਟ ਰੋਮਨੀ ਨੇ ਆਪ $13 ਮਿਲੀਅਨ ਲਿੱਤੇ ਹੋਏ ਹੈ NRA ਤੋਂ। $13 ਮਿਲੀਅਨ ਦੀ ਪੋਲੀਟੀਕਲ ਕੰਟਰੀਬਿਊਸ਼ਨਸ NRA ਤੋਂ ਮਿਟ ਰੋਮਨੀ ਕੋਲ ਗਈ ਹੋਈ ਹੈ। ਗ੍ਰੈਗ ਐਬਟ ਜੋ ਕਿ ਟੈਕਸਸ ਦੇ ਗਵਰਨਰ ਹਨ, ਉਹਨਾਂ 'ਤੇ ਵੀ ਕਾਫੀ ਕ੍ਰਿਟਿਸਿਜ਼ਮ ਇਸ ਵੇਲੇ ਆ ਰਹੀ ਹੈ, ਬਿਕੋਜ਼ ਗ੍ਰੈਗ ਐਬਟ ਨੇ ਦੋ ਚੀਜ਼ਾਂ ਕੀਤੀਆਂ ਵੈਰੀ ਇੰਟਰਸਟਿੰਗ। ਇੱਕ ਤਾਂ ਜੋ ਤੁਸੀਂ ਟਵੀਟ ਵੇਖ ਸਕਦੇ ਹੋ, ਕੁਝ ਸਾਲਾਂ ਪੁਰਾਣੀ ਇਹ ਟਵੀਟ ਹੈਗੀ, ਬਟ ਇਸ ਟਵੀਟ ਦੇ ਵਿੱਚ ਗ੍ਰੈਗ ਐਬਟ ਇਹ ਕਹਿ ਰਹੇ ਕਿ ਟੈਕਸਸ ਦੇ ਵਿੱਚ ਜੋ ਬੰਦੂਕਾਂ ਦੀ ਸੇਲ ਹੈ ਉਹ ਮੁਲਕ ਦੇ ਵਿੱਚ ਸੈਕਿੰਡ ਆਉਂਦੀ ਹੈ ਆਫਟਰ ਕੈਲੀਫੋਰਨੀਆ, ਕਿ ਟੈਕਸਸ ਤੁਸੀਂ ਕੀ ਕਰ ਰਹੇ ਹੋ, ਹੋਰ ਬੰਦੂਕਾਂ ਲਵੋ, ਅਸੀਂ ਪਿੱਛੇ ਨਹੀਂ ਰਹਿਣਾ, ਸਾਡੀ ਨੰਬਰ 1 ਹੋਣੀ ਚਾਹੀਦੀ ਹੈ, ਸਭ ਤੋਂ ਜ਼ਿਆਦਾ ਬੰਦੂਕਾਂ ਟੈਕਸਸ ਦੇ ਵਿੱਚ ਖਰੀਦੀਆਂ ਜਾਣੀਆਂ ਚਾਹੀਦੀਆਂ। ਐਂਡ ਉਹਨਾਂ ਨੇ ਹੈਸ਼ਟੈਗ ਦੇ ਵਿੱਚ NRA ਲਿਖਿਆ ਹੋਇਆ ਹੈ। ਗ੍ਰੈਗ ਐਬਟ ਨੇ ਜੋ ਦੂਜੀ ਚੀਜ਼ ਬਹੁਤ ਇੰਟਰਸਟਿੰਗ ਕੀਤੀ, ਉਹਨਾਂ ਦੀ ਕਰੰਟ ਐਡਮਿਨਿਸਟ੍ਰੇਸ਼ਨ ਲੀਡਰਸ਼ਿਪ ਦੇ ਹੇਠ ਬਹੁਤ ਰੀਸੈਂਟਲੀ ਇੱਕ ਇਹੋ ਜਿਹਾ ਕਾਨੂੰਨ ਪਾਸ ਕੀਤਾ ਗਿਆ ਜੋ 18 ਸਾਲਾਂ ਦੀ ਉਮਰ ਦੇ ਵਿੱਚ ਲੀਗਲ ਤੌਰ 'ਤੇ ਇੱਕ ਨੌਜਵਾਨ ਨੂੰ ਬੰਦੂਕ ਖਰੀਦਣ ਦਾ ਹੱਕ ਦਿੰਦਾ ਹੈ। ਐਂਡ ਗੈਸ ਵਾਟ, ਜੋ ਇਸ ਸ਼ੂਟਿੰਗ ਦੇ ਵਿੱਚ ਸ਼ੂਟਰ ਸੀਗਾ 18 ਸਾਲਾਂ ਦਾ, ਆਪ ਦੇ ਜਨਮ ਦਿਨ ਤੋਂ ਇੱਕ ਦਿਨ ਬਾਅਦ ਜਾ ਕੇ ਲੀਗਲੀ ਕਾਨੂੰਨੀ ਤੌਰ 'ਤੇ 2 AR ਰਾਈਫਲ ਬੰਦੂਕਾਂ ਖਰੀਦਦਾ ਹੈ। ਉਹੀ AR ਰਾਈਫਲ ਜਿਹਦੇ ਨਾਲ ਇਹ ਤਰਾਸਦੀ ਕੀਤੀ ਜਾਂਦੀ ਹੈ, ਇਹ ਮੈਸ ਸ਼ੂਟਿੰਗ ਕੀਤੀ ਜਾਂਦੀ ਹੈ। ਇਹ ਪਿਛਲੇ ਹਫਤੇ ਦੀ ਗੱਲ ਹੈ, 2 ਹਫ਼ਤਿਆਂ ਦੇ ਪਹਿਲੇ ਦੀ ਗੱਲ ਹੈ। ਸੋ ਵਨਸ ਅਗੇਨ ਜਦੋਂ ਕਾਨੂੰਨ ਦੀ ਗੱਲ ਆਉਂਦੀ ਹੈ, ਕਾਨੂੰਨੀ ਤੌਰ 'ਤੇ ਐਕਸੈਸ ਟੂ ਗਨਸ, ਬੰਦੂਕਾਂ ਨੂੰ ਖਰੀਦਣ ਦਾ ਜੋ ਜ਼ਰੀਆ ਹੈਗਾ ਉਹਨੂੰ ਹੋਰ ਵੀ ਆਸਾਨ ਬਣਾਇਆ ਜਾ ਰਿਹਾ ਬਾਰ-ਬਾਰ। ਐਂਡ ਜੋ ਸੰਸਥਾ ਇਸ ਚੀਜ਼ ਦੇ ਵਿੱਚ ਸਭ ਤੋਂ ਜ਼ਿਆਦਾ ਪੈਸਾ ਪਾ ਰਹੀ ਹੈ, ਇਟਸ ਦ NRA, ਨੈਸ਼ਨਲ ਰਾਈਫਲ ਐਸੋਸੀਏਸ਼ਨ, ਦ ਬਿਗ ਗਨ ਲਾਬੀ, ਜੋ ਕਿ ਵਾਸ਼ਿੰਗਟਨ ਨੂੰ ਤੇ ਵਾਸ਼ਿੰਗਟਨ ਦੇ ਵਿੱਚ ਬੈਠੇ ਹੋਏ ਪੋਲੀਟੀਸ਼ੀਅਨਸ ਨੂੰ ਆਪ ਦੇ ਪੈਸੇ ਹੇਠ ਦਬਾ ਕੇ ਲੋਕਾਂ ਦੀ ਜਾਨਾਂ ਨੂੰ ਖਤਰੇ 'ਚ ਪਾ ਰਹੀ ਹੈ। ਇੰਟਰਸਟਿੰਗਲੀ ਇਨਫ NRA ਦੀ ਜੋ ਨੈਸ਼ਨਲ ਕਾਨਫਰੰਸ ਹੈਗੀ ਉਹ ਅਗਲੇ ਹਫਤੇ ਹੋਣ ਜਾ ਰਹੀ ਹੈ ਟੈਕਸਸ ਦੇ ਵਿੱਚ, ਹਿਊਸਟਨ ਦੇ ਵਿੱਚ। ਕੁਝ ਵੱਡੇ ਨਾਮ ਉੱਥੇ ਸਪੀਕਰ ਦੇ ਤੌਰ 'ਤੇ ਜੁੜੇ ਹਨ, ਪ੍ਰੈਜ਼ੀਡੈਂਟ ਟਰੰਪ ਵੀ ਬੋਲ ਰਹੇ ਹੈ। ਅੱਜ ਸਾਰੀ ਹੈਡਲਾਈਨਸ ਇਹ ਵੇਖ ਰਹੀਆਂ ਸੀ ਕਿ ਇਹਨਾਂ ਦੇ ਵਿੱਚੋਂ ਕੌਣ
ਸਕਿਪ ਕਰੂਗਾ ਇਸ ਕਾਨਫਰੰਸ ਨੂੰ, ਇਸ ਸ਼ੂਟਿੰਗ ਤੋਂ ਬਾਅਦ ਜੋ ਕਿ ਟੈਕਸਸ ਦੇ ਵਿੱਚ ਹੋਈ ਹੈ। ਬਟ ਪ੍ਰੈਜ਼ੀਡੈਂਟ ਟਰੰਪ ਹਲੇ ਵੀ ਜਾ ਰਿਹਾ ਹੈ, ਗਵਰਨਰ ਗ੍ਰੈਗ ਐਬਟ ਟੈਕਸਸ ਦੇ ਗਵਰਨਰ ਉਹ ਵੀ ਜਾ ਰਹੇ ਹੈ, ਸੈਨੇਟਰ ਟੈਡ ਕਰੂਜ਼ ਉਹ ਵੀ ਜਾ ਰਹੇ, ਹਲੇ ਇਹ ਸਾਰੇ ਬੋਲ ਰਹੇ ਹੈ ਇਸ ਕਾਨਫਰੰਸ ਦੇ ਵਿੱਚ। ਦ ਮੋਸਟ ਇੰਟਰਸਟਿੰਗ ਥਿੰਗ ਅਬਾਊਟ ਦਿਸ ਕਾਨਫਰੰਸ ਜੋ ਕਿ NRA ਦੀ ਐਨੂਅਲ ਕਾਨਫਰੰਸ ਹੁੰਦੀ ਹੈ ਕਿ ਇਸ ਕਾਨਫਰੰਸ ਦੇ ਵਿੱਚ ਤੁਸੀਂ ਬੰਦੂਕ ਨਹੀਂ ਲੈ ਕੇ ਆ ਸਕਦੇ। once again जो हिपोक्रेसी हैगी मतलब समझ तो बाहर है कि जो नैशनल राइफल एसोसीएशन चाहती है कि हर एक थां ते शहर दे विच ग्रोसरी स्टोर दे विच तुहाडे बच्चों के स्कूलों दे विच बंदूकां ही बंदूकां होण, वो आप दी कॉन्फ्रेंस विच नहीं चाहती कि कोई बंदूक लैके आए। Very interesting. And of course this is at the same time जदों सुप्रीम कोर्ट कंसरवेटिव मैजोरिटी सुप्रीम कोर्ट एक बारी फिर इस मुल्क दे विच बंदूकां दे राइट्स गन राइट्स नूं वधाउण दी कोशिश दे विच लगी हुई है, ईवन दो दिस इज़ डिस्पाइट कि यूनाइटेड स्टेट्स दे विच 90% वोटर्स नहीं चाहते कि बंदूकां दे राइट्स वधन। इनफैक्ट वो चाहते हैं कि गन कंट्रोल वधे, कॉमन सेंस गन कंट्रोल, बैकग्राउंड चैक्स होन, रेड फ्लैग लॉज होन, जो वड्डी बंदूकां हैं जिस तरह असॉल्ट राइफल्स है उन्हां ते पाबंदियां होन, शायद उन्हां ते बैन लगना चाहिए है। अमेरिकन चाहते हैं कि इहो जे लॉज पास किए जान, बट फिर भी ऑपोजिट चीज़ वेखण नूं मिल रही है। एंड दिस कम्स आफ्टर अ डेकेड, 10 साल हो चुके हैं फ्रॉम सैंडी हुक। शायद तुहानूं ये नाम याद होएगा, 10 साल पहले 2012 दे विच सैंडी हुक कनैटिकट दा छोटा जिहा एक शहर, उत्थे एक एलीमेंटरी स्कूल दे विच एक गनमैन ने जाके निक्के निक्के बच्चिआं नूं इहो ਜਿਹੇ ही तरीके दे नाल मारिया सी। उस टाइम वो विक्टम्स दी जो लिस्ट सीगी उन्हां दे विच बच्चे 6-6 सालां दे सीगे जिन्हां नूं मारिया गया सी। उस तो बाद इदां लग्गिया सी कि अमेरिका दे विच कुछ ना कुछ बदलाव जरूर आएगा, बट नो, तुसी स्क्रीन ते देख सकते हो ये ग्राफिक जो कुछ सारी नहीं सिर्फ कुछ वड्डी मैस शूटिंग्स दी जानकारी दिंदा है। किन्ने लोकी मारे गए, किस किस शहर दे विच, उन्हां दे विचों किन्ने नौजवान किन्ने बच्चे सीगे, स्कूलों दी किन्नी शूटिंग्स हुईयां। एक होर बहुत इंटरस्टिंग चीज़ तुसी इस ग्राफिक दे विच वेख सकते हो कि बार बार एक स्पेसिफिक बंदूक, एक असॉल्ट राइफल AR-15 नूं इस्तेमाल किया जाता है। इनफैक्ट मैं तुहानूं अगले ग्राफिक दे विच दिखाना चाहती हूँ किन्नी वड्डी लिस्ट हैगी उन शहरां दी जिन्हां दे विच मैस शूटिंग्स हुईयां, जिन्हां दे विच सिर्फ तो सिर्फ AR-15 इस्तेमाल की गई। ये लिस्ट वध रही है। कल वाली शूटिंग दे विच भी AR-15 इस्तेमाल की गई। एंड येट साडे पॉलिटिशियन, साडे लीडर्स कुछ नहीं कर पा रहे इस बंदूक नूं रोकण लई, इस लॉबी नूं रोकण लई। यू नो इट इज़ वेरी इंटरस्टिंग बिकॉज न्यूजीलैंड दी प्राइम मिनिस्टर ने जसिंडा आर्डन ने एक स्टेटमेंट दी कल दी शूटिंग तो बाद कि देखो जो साडे मुल्क दे विच न्यूजीलैंड दे विच कुछ साल पहले 19 दे विच मास्कस ते अटैक किया गया सी। 2 मास्क सीगे, उन्हां ते एक गनमैन ने अटैक किया AR-15 असॉल्ट राइफल दे नाल, 51 जाना गईयां। कहंदी साडे लई वो एक बारी बहुत सीगा। उस इंसीडेंट तो बाद न्यूजीलैंड ने नेशन वाइड बैन इंपोज किया असॉल्ट राइफल्स ते, एंड लोगों तो वापस खरीदियां वो बंदूकां। $65 मिलियन गवर्नमेंट नूं देने पे लोगों तो बंदूकां खरीदण लई। बट उस इनिशिएटिव तो बाद न्यूजीलैंड दे विच असॉल्ट राइफल्स नहीं तुसीं लै सकदे, किसी कोल इदां खुले तौर पर असॉल्ट राइफल्स नहीं हुंदियां। एंड ऑफ कोर्स इट्स नॉट परफेक्ट, बट कुछ एक्शन तो लिता एक शूटिंग तो बाद। सो द यूनाइटेड स्टेट्स हैज़ अ लॉन्ग वे टू गो। एंड इस मुल्क की खासियत भी हैगी कि इत्थे कि कुछ नहीं तुसी कर सकते अगर तुसी पोलिटिकल तौर पर मोटिवेट होके, एनर्जाइज होके उस इनिशिएटिव पीछे ऑर्गेनाइज होवो। सो पोलिटिकल तौर पर इस स्थिति नूं समझण लई, इस त्रासदी नूं समझण लई की कुछ असीं कर सकते हैं, ਉਹਦੇ ਬਾਰੇ ਜਾਣਕਾਰੀ ਪਾਉਣ ਲਈ ਅੱਜ ਅਸੀਂ ਇਹ ਪ੍ਰੋਗਰਾਮ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ। ਸਾਡੇ ਨਾਲ ਲੀਗਲ ਐਨਾਲਿਸਟ, ਪੋਲੀਟੀਕਲ ਕਮੈਂਟੇਟਰ, ਗੈਸਟ ਜੁੜ ਰਹੇ। ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰੇ ਦਾ ਸਵਾਗਤ ਕਰਦੇ ਹਾਂ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਇੱਕ ਹੋਰ ਮਾਸ ਸ਼ੂਟਿੰਗ, ਇੱਕ ਹੋਰ ਤਰਾਸਦੀ ਦੀ ਖਬਰਾਂ ਲੈ ਕੇ ਤੁਹਾਡੇ ਨਾਲ ਅੱਜ ਇਹ ਪ੍ਰੋਗਰਾਮ ਪੇਸ਼ ਕਰ ਰਹੇ ਹਾਂ। ਬਟ ਐਤਕੀ जो विक्टम सीगे, जिस कम्यूनिटी नूं ये मैस शूटिंग
ਅਫੈਕਟ ਕਰ ਰਹੀ ਹੈ, ਉਹਨਾਂ ਦੇ ਬਾਰੇ ਜਿਸ ਤਰ੍ਹਾਂ ਹੋਰ ਜਾਣਕਾਰੀ ਨਿਕਲ ਰਹੀ ਹੈ, ਸਿਚੁਏਸ਼ਨ ਬਾਰੇ ਜਿਸ ਤਰ੍ਹਾਂ ਹੋਰ ਜਾਣਕਾਰੀ ਨਿਕਲ ਰਹੀ ਹੈ, ਯਕੀਨ ਨਹੀਂ ਹੁੰਦਾ ਕਿ ਹਲੇ ਵੀ ਇਸ ਮੁਲਕ ਦੇ ਵਿੱਚ ਗਨ ਕੰਟਰੋਲ ਨੂੰ ਲੈ ਕੇ ਦੋ ਤਰਫਾ ਗੱਲ ਹੋ ਰਹੀ ਹੈ, that it's not just a common sense black and white issue, but ਇਸ ਚੀਜ਼ ਨੂੰ ਸਮਝਣ ਲਈ ਕਿ ਇਹਦੇ ਵਿੱਚ ਇਸ ਕਨਵਰਸੇਸ਼ਨ ਦੇ ਵਿੱਚ ਗਨ ਕੰਟਰੋਲ ਨੂੰ ਲੈ ਕੇ ਦੋ ਸਾਈਡਸ ਹੈਗੀਆਂ ਕਿ ਸਾਡੇ ਜੋ ਲਾਅ ਮੇਕਰਸ ਹਨ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਇਸ ਚੀਜ਼ ਬਾਰੇ ਕੁਛ ਨਾ ਕੁਛ ਕਰਨਾ ਲੈਜਿਸਲੇਟਿਵ ਲੈਵਲ 'ਤੇ, ਉਹ ਕਿਉਂ ਨਹੀਂ ਕੁਛ ਕਰ ਪਾ ਰਹੇ। ਇਨ ਚੀਜ਼ਾਂ ਨੂੰ ਸਮਝਣ ਲਈ ਅੱਜ ਅਸੀਂ ਥੋੜ੍ਹੀ ਜਿਹੀ ਡਿਸਕਸ਼ਨ ਤੁਹਾਡੇ ਨਾਲ ਕਰਨ ਜਾ ਰਹੇ ਹਾਂ ਅਤੇ ਸਾਡੇ ਨਾਲ ਜੁੜੇ ਹਨ ਇੱਕ ਵਾਰੀ ਫਿਰ attorney as well as political commentator Deepak Ahluwalia. Deepak, welcome back to the program. Sat Sri Akal. Sat Sri Akal ji, thank you for having me. Well, it's always a pleasure to have you. It's really it's sad ਕਿ ਤੁਹਾਨੂੰ ਇਹੋ ਜਿਹੀ tragic situations, unfortunate circumstances ਦੇ ਵਿੱਚ ਸਾਡੇ program ਦੇ ਵਿੱਚ ਜੁੜਨਾ ਪੈਂਦਾ ਹੈ. Today is especially devastating. I mean, it's difficult to do this program. You have young kids. ਕਿੰਨੇ ਸਾਡੇ viewers ਉਹਨਾਂ ਦੇ ਬੱਚੇ ਹਨ, ਸਕੂਲ ਜਾਂਦੇ ਹੈ. We think of school as a safe place ਕਿ ਤੁਹਾਡੇ ਬੱਚੇ ਸਕੂਲ ਗਏ, ਤੁਹਾਨੂੰ ਚਿੰਤਾ ਨਹੀਂ ਹੈਗੀ ਉਹਨਾਂ ਦੀ, ਬਟ ਇਹ ਜੋ ਫੈਕਟ ਹੈਗਾ ਕਿੰਨੇ ਸਾਲਾਂ ਤੋਂ ਟਰੂ ਨਹੀਂ ਹੈ ਇਸ ਮੁਲਕ ਦੇ ਵਿੱਚ. ਇਨ ਫੈਕਟ ਜੋ ਯੂਵਾਲਡੀ ਟੈਕਸਸ ਦੀ ਇਹ ਸ਼ੂਟਿੰਗ ਹੋਈ ਹੈ ਕੱਲ, ਇਟਸ ਦ ਡੈਡਲੀਐਸਟ ਸਕੂਲ ਸ਼ੂਟਿੰਗ, ਐਲੀਮੈਂਟਰੀ ਸਕੂਲ, 9-10 ਸਾਲਾਂ ਦੇ ਬੱਚੇ since the 2012 Sandy Hook ਜੋ ਕਿ ਕਨੈਟੀਕਟ ਦੇ ਵਿੱਚ ਇੱਕ ਛੋਟੇ ਬੱਚਿਆਂ ਦਾ ਸਕੂਲ ਸੀਗਾ, ਉੱਥੇ ਸ਼ੂਟਿੰਗ ਹੋਈ ਸੀ. ਉੱਥੇ 26 ਜਾਨਿਆਂ ਦੀ ਮੌਤ ਹੋਈ ਸੀ ਅਤੇ ਐਤਕੀ 21 ਜਾਨਿਆਂ ਦੀ ਮੌਤ ਹੋਈ ਹੈ ਜਿਨ੍ਹਾਂ ਦੇ ਵਿੱਚੋਂ 19 ਬੱਚੇ ਸੀਗੇ. 10 ਸਾਲ ਹੋ ਚੁੱਕੇ ਹੈ, ਹਲੇ ਵੀ ਇਹ ਮੁਲਕ ਯੂਨਾਈਟਿਡ ਸਟੇਟਸ ਗਨ ਕੰਟਰੋਲ ਨੂੰ ਲੈ ਕੇ ਸਟਰਗਲ ਕਰ ਰਿਹਾ ਹੈ. From a legal standpoint or a legislative standpoint, Deepak, can you tell us कि gun control ਨੂੰ ਲੈ ਕੇ politically ਕੀ progress ਜਾਂ lack of progress ਹੋਇਆ ਪਿਛਲੇ 10 ਸਾਲਾਂ ਦੇ ਵਿੱਚ? ਇਹ ਬਹੁਤ ਵਧੀਆ ਸਵਾਲ ਹੈ ਤੁਹਾਡਾ ਅਸ਼ਮਿਤਾ ਜੀ, ਤੇ ਇਹਦਾ short form answer ਇਹ ਹੈ ਕਿ not much has changed. ਤੁਸੀਂ ਸੈਂਡੀ ਹੁੱਕ ਦੀ ਗੱਲ ਕੀਤੀ ਸੀ, so that's 2012. ਅਸੀਂ ਹੁਣ 10 ਸਾਲ ਬਾਅਦ ਹਜੇ ਵੀ ਉਹੀ ਸਿਚੁਏਸ਼ਨ 'ਚ ਬੈਠੇ ਨੇ ਜਿੱਥੇ ਇਹ ਜਿਹੜੀ ਗਨ ਕੰਟਰੋਲ ਦੀ ਲੈਜਿਸਲੇਸ਼ਨ ਜਿਹਦੇ ਬਾਰੇ ਅਸੀਂ ਗੱਲ ਕਰ ਰਹੇ ਨੇ, ਇਹ ਸਿਰਫ ਪੋਲਰਾਈਜ਼ ਕੀਤੀ ਗਈ ਹੈ, ਰਾਈਟ? ਦੇਰ ਇਜ਼ ਵਨ ਸਾਈਡ ਜੋ ਪ੍ਰਾਊਡ ਸੈਕੰਡ ਅਮੈਂਡਮੈਂਟ, ਸਾਡੇ ਗਨ ਦੇ ਰਾਈਟ ਕੋਈ ਖੋ ਨਹੀਂ ਸਕਦਾ, ਦੈਨ ਦੇਰ ਇਜ਼ ਦੀ ਅਦਰ ਸਾਈਡ ਵੇਅਰ ਉਹ ਬੈਕਗਰਾਊਂਡ ਚੈੱਕ, ਐਡੀਸ਼ਨਲ ਸਿਕਿਉਰਿਟੀ ਮੈਜਰ ਲਿਆਉਣਾ ਚਾਹੁੰਦੇ ਨੇ, ਉਹ ਕਿਸੇ ਦੇ ਗਨ ਦੇ ਰਾਈਟ ਆਊਟਰਾਈਟ ਟੇਕ ਅਵੇ ਨਹੀਂ ਕਰਨਾ ਚਾਹੁੰਦੇ. ਬਟ ਜਿਹੜੀ ਮੇਨ ਗੱਲ ਹੈ ਕਿ ਇੰਸਟੈਡ ਆਫ gun laws being restricted, ਅਗਰ ਤੁਸੀਂ ਕਈ ਸਟੇਟਾਂ ਦਾ ਐਜ਼ ਐਨ ਐਗਜ਼ਾਮਪਲ ਯੂਜ਼ ਕਰੋ, ਅਸੀਂ ਟੈਕਸਸ ਦੀ ਗੱਲ ਕਰੀਏ ਜਿੱਥੇ ਇਹ ਚੀਜ਼ ਹੋਈ ਹੈ, ਤੇ ਉਹਦੇ ਗਵਰਨਰ ਨੇ ਵਿਦਨ ਦ ਲਾਸਟ ਈਅਰ ਦੇ ਵਿੱਚ ਐਕਚੁਅਲੀ 7 ਤੋਂ 8 ਬਿੱਲ ਸਾਈਨ ਕੀਤੇ ਨੇ ਲਾਅ ਦੇ ਵਿੱਚ ਜਿੱਥੇ ਗਨ ਦੀ ਜੋ ਰਾਈਟ ਹੈ ਉਹ ਐਕਸਪੈਂਡ ਕੀਤੀ ਗਈ ਹੈ ਐਂਡ ਨਾਟ ਈਵਨ ਰਿਸਟ੍ਰਿਕਟ. ਤੇ ਉਹਦੇ ਵਿੱਚ ਜਿਹੜੇ 7-8 ਲਾਅ ਨੇ, ਅਗਰ ਮੈਂ 2 ਵੀ ਤੁਹਾਨੂੰ ਮੈਂਸ਼ਨ ਕਰਾਂ ਵਿਊਅਰਾਂ ਵਾਸਤੇ, ਤੇ ਇੱਕ ਤਾਂ ਹਾਊਸ ਬਿੱਲ 1927 ਜਿਹਦੇ ਵਿੱਚ ਇਹਨਾਂ ਨੂੰ ਟੈਕਸ ਨੂੰ ਲੀਗਲ ਰਾਈਟ ਦਿੱਤਾ ਹੁਣ ਜਾ ਰਿਹਾ ਹੈ, ਹੁਣ ਗਿਆ ਐਜ਼ ਲਾਸਟ ਈਅਰ, ਕਿ ਕੋਈ ਵੀ ਹੈਂਡਗਨ ਕੈਰੀ ਕਰ ਸਕਦਾ ਬਿਨਾਂ ਲਾਇਸੈਂਸ ਤੋਂ, ਬਿਨਾਂ ਟ੍ਰੇਨਿੰਗ ਤੋਂ. ਯੂ ਆਰ ਏਬਲ ਟੂ ਕੈਰੀ, ਓਪਨ ਕੈਰੀ ਅ ਫਾਇਰਆਰਮ ਇਨ ਟੈਕਸਸ. ਇਹ ਬਹੁਤ ਵੱਡੀ ਗੱਲ ਹੈ, ਰਾਈਟ? ਦੂਜੀ ਗੱਲ ਹੈ ਜੋ ਉਹਨਾਂ ਨੇ ਇੱਕ ਕਿਸਮ ਦਾ ਸੇਫ ਹੇਵਨ ਲਾਅ ਪਾਸ ਕਰ ਦਿੱਤਾ ਹੈ ਟੈਕਸਸ ਦੇ ਵਿੱਚ, ਜਿੱਥੇ ਟੈਕਸਸ ਨੂੰ ਇੱਕ ਸੈਂਚੁਰੀ ਸਟੇਟ ਸੈਕੰਡ ਅਮੈਂਡਮੈਂਟ ਦੀ ਹੁਣ ਮੰਨੀ ਜਾਂਦੀ ਹੈ ਕਿ ਅਗਰ ਕੋਈ ਫੈਡਰਲ ਲਾਅ ਮਗਰੋਂ ਕੋਈ ਆ ਵੀ ਜਾਂਦਾ ਹੈ, it will not and should not trump the state law that the governor has signed into legislation. It's interesting about the governor. Oh, picture screen te vi viewers sade vekh pa rahe hai. So I want to highlight something about this picture specifically.
ਗਵਰਨਰ ਗ੍ਰੈਗ ਐਬਟ ਟੈਕਸਸ ਦੇ ਜੋ ਗਵਰਨਰ ਹਨ ਉਹਨਾਂ ਦੇ ਵੱਲੋਂ ਗੱਲਾਂ ਕੁਛ ਹੋ ਰਹੀਆਂ ਐਕਸ਼ਨ ਕੁਛ ਵੱਖਰਾ ਹੋ ਰਿਹਾ ਹੈ ਕੱਲ੍ਹ ਦੀ ਸ਼ੂਟਿੰਗ ਦੇ ਬਾਅਦ ਵੀ ਐਂਡ ਬਾਈ ਨੋ ਮੀਨਸ ਇਜ਼ ਦਿਸ ਦ ਫਰਸਟ ਟਾਈਮ ਕੁਛ ਸਾਲਾਂ ਪਹਿਲੇ ਐਲ ਪਾਸੋ ਟੈਕਸਸ ਦੇ ਵਿੱਚ ਇੱਕ ਸਟੋਰ ਦੇ ਵਿੱਚ ਵਾਲਮਾਰਟ ਦੇ ਵਿੱਚ ਇੱਕ ਬਹੁਤ ਭਿਆਨਕ ਸ਼ੂਟਿੰਗ ਮਾਸ ਸ਼ੂਟਿੰਗ ਹੋਈ ਸੀ ਇਹ ਸ਼ੂਟਿੰਗ ਹੋਈ ਹੈ ਰੀਸੈਂਟਲੀ So Governor Greg Abbott, of course, उन्होंने typical political statement ਦਿੱਤੀ ਕੱਲ thoughts and prayers ਮੇਰੀ ਅਰਦਾਸਾਂ ਮੇਰੀ ਦੁਆਵਾਂ ਜਾਂਦੀਆਂ ਉਨ ਪਰਿਵਾਰਾਂ ਤੇ ਉਸ ਕਮਿਊਨਿਟੀ ਜਿਹਨੂੰ ਇਹ ਚੀਜ਼ ਅਫੈਕਟ ਕਰ ਰਹੀ ਹੈ but this tweet surfaced ਜੋ ਗਵਰਨਰ ਗ੍ਰੈਗ ਐਬਟ ਨੇ ਕੁਝ ਸਾਲਾਂ ਪਹਿਲੇ ਟਵੀਟ ਕੀਤੀ ਸੀ ਕਿ ਟੈਕਸਸ ਗਨ ਸੇਲਸ ਦੇ ਵਿੱਚ ਮੁਲਕ ਦੇ ਵਿੱਚ ਦੂਜੇ ਨੰਬਰ ਤੇ ਹੈ ਕੈਲੀਫੋਰਨੀਆ ਪਿੱਛੇ come on Texans ਹੋਰ ਬੰਦੂਕਾਂ ਖਰੀਦੋ and recently signed the law that directly ਅਸੀਂ ਕਹਿ ਸਕਦੇ ਹਾਂ legally put the guns responsible for this massacre in the hands of the shooter I mean this is my next question to you is ਜੋ ਇਹ ਸ਼ੂਟਰ ਸੀਗਾ ਇਸ ਹਾਦਸੇ ਦੇ ਵਿੱਚ 18 ਸਾਲਾਂ ਦਾ ਉਹਨੇ ਲੀਗਲੀ 2 AR-15 ਰਾਈਫਲਸ ਖਰੀਦੀਆਂ ਕੁਝ ਹਫ਼ਤਿਆਂ ਹੀ ਪਹਿਲੇ ਆਪ ਦੇ 18ਵੀਂ ਬਰਥਡੇ ਦੇ ਕੁਝ ਦਿਨਾਂ ਬਾਅਦ the guns in his possession were legally purchased ਉਹਨੇ ਕੋਈ ਉਹਨਾਂ ਤੇ ਮੋਡੀਫਿਕੇਸ਼ਨਸ ਕੁਝ ਨਹੀਂ ਕੀਤੀ ਜਿਸ ਤਰ੍ਹਾਂ ਅਸੀਂ ਬਫਲੋ ਦੀ ਗੱਲ ਕਰ ਰਹੇ ਸੀ ਰੀਸੈਂਟਲੀ tell us about the policy specifically that was changed ਜਿਹਦੇ ਉੱਤੇ ਗਵਰਨਰ ਗ੍ਰੈਗ ਐਬਟ ਦੇ ਸਿਗਨੇਚਰ ਹਨ that allowed this to happen ਬਿਲਕੁਲ ਜੀ ਹੁਣ ਜਿਹੜੇ ਲਾਅ ਬਾਰੇ ਮੈਂ ਪਹਿਲਾਂ ਡਿਸਕਸ ਕਰ ਰਿਹਾ ਸੀ ਉਹੀ ਲਾਅ ਦੇ ਕਾਰਨ ਇਹ ਜਿਹੜਾ ਇੰਡੀਵਿਜੂਅਲ ਹੈ ਉਹਨੇ ਇੱਕ ਦਿਨ ਬਾਅਦ ਆਈ ਬਲੀਵ ਆਫਟਰ ਟਰਨਿੰਗ 18 ਉਹਨੇ ਲੀਗਲੀ ਇਹ ਦੋ ਗੰਨਾਂ ਪਰਚੇਸ ਕੀਤੀ ਕੋਈ ਬੈਕਗ੍ਰਾਉਂਡ ਚੈੱਕ ਨਹੀਂ ਅਗਰ ਹੁਣ ਆਬਵੀਅਸਲੀ ਖਬਰਾਂ ਤਾਂ ਬਹੁਤ ਆ ਰਹੀਆਂ ਨਿਊਜ਼ ਦੇ ਵਿੱਚ ਕੋਈ ਬਿਆਨ ਦੇ ਰਹੇ ਨੇ ਇਹਦੇ ਕਲਾਸਮੇਟ ਕਿ ਇਹ ਕਾਫੀ ਟਰਬਲਡ ਰਿਹਾ ਇਹਨੇ ਪਹਿਲਾਂ ਵੀ ਧਮਕੀਆਂ ਦਿੱਤੀਆਂ ਹੋਈਆਂ ਸੋਸ਼ਲ ਮੀਡੀਆ ਦੇ ਉੱਤੇ ਉਹ ਗਨ ਦੀ ਪੋਸਟਾਂ ਪਾਉਂਦਾ ਹੁੰਦਾ ਸੀ ਲੋਕਾਂ ਨੂੰ ਥ੍ਰੈਟਨ ਕਰਦਾ ਹੁੰਦਾ ਸੀ ਲੋਕਾਂ ਨਾਲ ਲੜਾਈਆਂ 'ਚ ਉਹਦੇ ਝਗੜੇ ਹੁੰਦੇ ਸੀ ਸੋ ਦਿਸ ਵਾਜ਼ ਆਲ ਇਨ ਦ ਮੇਕਿੰਗ ਰਾਈਟ ਕਿਸੇ ਨੇ ਐਕਚੁਅਲੀ ਬਹੁਤ ਵਧੀਆ ਗੱਲ ਕੀਤੀ ਹੈ ਕੋਈ ਇੱਕ ਦਿਨ ਅਚਾਨਕ ਉੱਠ ਕੇ ਨਹੀਂ ਕਹਿੰਦਾ ਕਿ ਮੈਂ ਚੀਜ਼ ਕਰਨਾ ਹੈ ਦ ਰਾਈਟਿੰਗ ਇਜ਼ ਔਨ ਦ ਵਾਲ ਅਸੀਂ ਉਹ ਰਾਈਟਿੰਗ ਰੈਕਗਨਾਈਜ਼ ਨਹੀਂ ਕਰਦੇ ਸਗੋਂ ਅਸੀਂ ਕੀ ਕਰਦੇ ਹਾਂ ਅਸੀਂ ਉਹਨਾਂ ਨੂੰ ammunition ਦਿੰਦੇ ਨੇ we give them ammunition to actually ਆ ਲੋ ਅਗਰ ਤੁਹਾਡੇ ਦਿਮਾਗ 'ਚ ਇਹ ਗੱਲ ਹੈਗੀ ਵੀ ਹੈ or this is festering in your mind so to speak ਕਿ ਤੁਸੀਂ ਐਨੀ ਟਾਈਮ ਜਾ ਕੇ ਗਨ ਲੈ ਲਓ ਨਾ ਕੋਈ ਬੈਕਗ੍ਰਾਉਂਡ ਚੈੱਕ ਨਾ ਕੋਈ ਮੈਡੀਕਲ ਨਾ ਕੋਈ ਪੁਸ਼ ਤੁਸੀਂ ਐਨੀ ਟਾਈਮ ਜਾ ਕੇ AR-15 ਰਾਈਫਲ ਜਾ ਕੇ do whatever you want and it's embarrassing that it's that easy to do this and like you mentioned ਬਹੁਤ ਜਾਣੇ ਦੇ ਬੱਚੇ ਨੇ ਤੇ ਕਈ ਵਾਰੀ ਚੀਜ਼ ਇਹ ਚੀਜ਼ ਅਸੀਂ ਪਰਸਨਲਾਈਜ਼ ਨਹੀਂ ਕਰਦੇ ਹੁਣ ਇਹ ਵੀ ਚੀਜ਼ and I hate to say this but ਹੁਣ ਸਾਰਿਆਂ ਨੂੰ ਇਹ obviously ਇਹ ਗੱਲ ਪਰਸਨਲ ਲੱਗਦੀ ਹੈ ਕਿਸੇ ਲੈਵਲ ਤੱਕ ਕਿਉਂਕਿ ਬੱਚੇ ਸਾਡੇ ਕੋਲ ਵੀ ਨੇ ਸਾਰਿਆਂ ਕੋਲ ਨੇ right some people have nieces and nephews whatever it is someone's in the family that there's a child and ਇਸ ਤੋਂ ਬਾਅਦ what is actually going to happen ਕਿਉਂਕਿ ਤੁਸੀਂ ਸੈਂਡੀ ਹੁੱਕ ਦੀ ਗੱਲ ਕੀਤੀ ਹੈ ਵਿੱਚ ਵੀ ਹੋਰ ਵੀ ਸ਼ੂਟਿੰਗ ਹੋਈ ਨੇ but what is actually what is necessary to take place for certain individuals to actually react and do something to restrict and control this ਦੀਪਕ ਤੁਸੀਂ ਐਕਸ਼ਨ ਦੀ ਗੱਲ ਕੀਤੀ ਹੈ ਜਦੋਂ ਸੈਂਡੀ ਹੁੱਕ ਹੋਇਆ ਸੀ 12 ਦੇ ਵਿੱਚ I remember watching the news coverage I was in graduate school ਮੈਂ ਉਸ ਟਾਈਮ ਪੜ੍ਹਾਈ ਕਰ ਰਹੀ ਸੀ to enter the field of journalism and I remember thinking ਕਿ ਉਸ ਸ਼ੂਟਿੰਗ ਦੇ ਵਿੱਚ ਜੋ ਵਿਕਟਮ ਸੀਗੇ ਉਹਨਾਂ ਦੀ ਉਮਰਾਂ 6 ਸਾਲਾਂ ਦੀ ਸੀਗੀਆਂ they were as young as 6 years old I remember thinking there's no way America ਦੇ ਵਿੱਚ President Obama ਉਸ time White House ਦੇ ਵਿੱਚ there's no way ਕਿ ਇਹੋ ਜਿਹੀ ਤਰਾਸਦੀ ਹੋ ਸਕਦੀ ਹੈ ਇੰਨੇ ਬੱਚਿਆਂ ਨੂੰ ਇੰਨੀ ਬੇਸਬਰੀ ਦੇ ਨਾਲ ਨਿੱਕੇ ਬੱਚਿਆਂ ਨੂੰ ਮਾਰ ਕੇ ਕਿ ਇਹ ਮੁਲਕ ਦੀ ਜੋ ਕੌਨਸ਼ੀਅਸ ਹੈਗੀ ਜੋ ਜਿੱਦਾਂ ਕਹਿੰਦੇ ਨਾ ਤੁਹਾਡੀ ਆਤਮਾ ਨੂੰ ਕੁਝ ਠੇਸ ਨਹੀਂ ਪਹੁੰਚਦੀ ਤੁਸੀਂ ਕੋਈ ਐਕਸ਼ਨ ਨਹੀਂ ਲੈਂਦੇ ਬਟ ਆਫਟਰ ਸੈਂਡੀ ਹੁੱਕ 10 years later ਹਾਲੇ ਵੀ ਉਹੀ ਸਵਾਲ ਉੱਠ ਰਹੇ ਨੇ ਇਨ ਫੈਕਟ the opposition to gun control, for example, the lobby, the NRA organization, National Rifle Association, and ਜਿਨ੍ਹਾਂ ਨੂੰ ਉਹ organization ਪੈਸਿਆਂ ਦੇ ਨਾਲ ਪਰੋਸਦੀ ਹੈ
ਉਹਨਾਂ ਦੇ ਕੋਲ ਹੋਰ ਪਾਵਰ ਆ ਚੁੱਕੀ ਹੈ ਇਨ ਅ ਸੈਂਸ, ਰਾਈਟ? ਐਂਡ ਦੈਨ ਦੇਅਰਸ ਵੀਅਰਡ ਥਿੰਗਸ ਦੈਟ ਹੈਪਨ, ਲਾਈਕ ਜਦੋਂ ਵੀ ਕੋਈ ਮਾਸ ਸ਼ੂਟਿੰਗ ਹੁੰਦੀ ਹੈ, ਗਨ ਸੇਲਸ ਗੋ ਅਪ, ਜੋ ਗਨ ਮੇਕਰਸ ਹਨ ਉਹਨਾਂ ਦੇ ਸਟਾਕਸ ਦੇ ਸ਼ੇਅਰਸ ਵੱਧਦੇ, ਉਹਨਾਂ ਦੀ ਕੀਮਤਾਂ ਵੱਧ ਜਾਂਦੀਆਂ। This is such a bizarre, like ਸਮਝ ਤੋਂ ਬਾਹਰ ਇਹ phenomenon ਹੈਗਾ। I want to talk to you about this, and I want to talk to you about ਕਿ politically speaking, you know, some things that are developing now, ਲੰਬੇ ਸਮੇਂ ਦੇ ਵਿੱਚ ਉਹਨਾਂ ਦਾ ਕੀ ਬਣਦਾ ਹੈ, of course it remains to be seen, but as of yesterday, politically ਕੀ ਕੁਛ ਟੇਬਲ ਤੇ ਰੱਖਿਆ ਗਿਆ as a result of this, ਉਹਦੇ ਬਾਰੇ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ। midterms ਬਾਰੇ ਗੱਲ ਕਰਨਾ ਚਾਹੁੰਦੀ ਹਾਂ, how all this plays into the upcoming elections। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਦਾ ਸਮਾਂ ਗਿਆ। ਦੀਪਕ ਜੀ please don't go anywhere। viewers ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ। you know when ਜਦੋਂ ਵੀ ਕੁਛ ਮਾੜੀ ਚੀਜ਼ ਹੁੰਦੀ ਹੈ, ਕਹਿੰਦੇ follow the money, right? ਕਿ ਜਿੱਥੇ ਪੈਸਾ ਤੁਹਾਨੂੰ ਲੀਡ ਕਰਦਾ ਹੈ ਉੱਥੇ ਹੀ ਜਵਾਬ ਹੈ ਕਿ ਇਹ ਚੀਜ਼ ਕਿਉਂ ਹੋ ਰਹੀ ਹੈ, ਕਿਹਦੇ ਕਰਕੇ ਹੋ ਰਹੀ ਹੈ, ਕਿਸ ਤਰ੍ਹਾਂ ਇਹਨੂੰ ਰੋਕ ਸਕਦੇ ਹਾਂ। ਅਤੇ ਇਸ ਸਿਚੁਏਸ਼ਨ ਵਿੱਚ ਵੀ ਵੇਰੀਏਬਲਸ ਬਹੁਤ ਹੈ, ਆਫ ਕੋਰਸ ਮੈਂਟਲ ਹੈਲਥ, ਸਾਇੰਸ, ਲੈਜਿਸਲੇਟਿਵ ਡਿਸੀਜ਼ਨਸ, ਕੀ ਕਾਨੂੰਨ ਬਣਾਇਆ ਗਿਆ, ਕੀ ਕੌਨਸਟੀਟਿਊਸ਼ਨਲ ਅਮੈਂਡਮੈਂਟ ਸੀਗੀਆਂ, ਬਟ ਦ ਬਿਗ ਕੁਐਸਚਨ ਇਜ਼ ਦ ਮਨੀ। ਇਹਦੇ ਬਾਰੇ ਗੱਲ ਕਰਾਂਗੇ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਅੱਜ ਬਹੁਤ ਹੀ ਅਪਸੈਟਿੰਗ ਸੈਡ ਪ੍ਰੋਗਰਾਮ ਲੈ ਕੇ ਤੁਹਾਡੇ ਨਾਲ ਜੁੜੇ ਹਾਂ। ਯਕੀਨ ਨਹੀਂ ਹੁੰਦਾ ਇੱਕ ਹੋਰ ਸ਼ੂਟਿੰਗ ਬਾਰੇ ਗੱਲ ਕਰਨੀ ਪੈ ਰਹੀ ਹੈ, ਉਹ ਵੀ ਨਿੱਕੇ ਨਿੱਕੇ ਬੱਚਿਆਂ ਦੀ ਜਾਨਾਂ ਗਈਆਂ, 19 ਬੱਚਿਆਂ ਦੀ ਜਾਨਾਂ। ਇਸ ਤਰਾਸਦੀ ਦੇ ਵਿੱਚ, ਇਸ ਟ੍ਰੈਜਡੀ ਦੇ ਵਿੱਚ ਸਭ ਤੋਂ ਵੱਡਾ ਰੋਲ, ਸਭ ਤੋਂ ਵੱਡਾ ਕਲਪ੍ਰਿਟ ਤੁਸੀਂ ਕਹਿ ਸਕਦੇ ਹੋ ਪੈਸਾ ਹੀ ਹੈ। ਪੈਸਾ ਕਿੱਥੋਂ ਆ ਰਿਹਾ ਹੈ, ਕਿਹਨਾਂ ਦੀ ਜੇਬਾਂ ਦੇ ਵਿੱਚ ਜਾ ਰਿਹਾ ਹੈ, ਅਤੇ ਉਸ ਪੈਸੇ ਕਰਕੇ ਕਿਸ ਤਰ੍ਹਾਂ ਦੀ ਪੋਲਿਸੀਜ਼, ਲੈਜਿਸਲੇਟਿਵ ਐਕਸ਼ਨ ਸਾਨੂੰ ਵੇਖਣ ਨੂੰ ਮਿਲ ਰਿਹਾ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਪਾਉਣ ਲਈ ਅਸੀਂ ਜੁੜੇ ਹਾਂ ਦੀਪਕ ਆਲੂਵਾਲੀਆ ਦੇ ਨਾਲ, ਅਟਰਨੀ, ਪੋਲੀਟੀਕਲ ਕਮੈਂਟੇਟਰ। ਦੀਪਕ, ਵੈਲਕਮ ਬੈਕ ਟੂ ਦ ਪ੍ਰੋਗਰਾਮ। ਤੁਸੀਂ ਜਦੋਂ ਆਪ ਦੀ ਲੀਗਲ ਫੀਲਡ ਦੇ ਵਿੱਚ ਪ੍ਰੈਕਟਿਸ ਸ਼ੁਰੂ ਕੀਤੀ ਸੀ, ਯੂ ਐਕਚੁਅਲੀ ਲਿਵਿੰਗ ਇਨ ਟੈਕਸਸ, ਸੋ ਯੂ ਹੈਵ ਅ ਪਰਸਨਲ ਕਨੈਕਸ਼ਨ ਖਾਸ ਕਰਕੇ ਇਹੋ ਜਿਹੀ ਕਮਿਊਨਿਟੀਜ਼ ਦੇ ਨਾਲ, ਜਿਸ ਤਰ੍ਹਾਂ ਦੀ ਕਮਿਊਨਿਟੀ ਕੱਲ੍ਹ ਦੇ ਇਸ ਹਾਦਸੇ ਦੇ ਵਿੱਚ ਅਫੈਕਟ ਹੋਈ ਹੈ। You know, there is a lot of questions right now being raised ਕਿ ਕੀ ਮੋਟਿਵ ਸੀਗਾ ਸ਼ੂਟਰ ਦਾ। 18 ਸਾਲ ਦਾ ਸ਼ੂਟਰ ਉਸੇ ਕਮਿਊਨਿਟੀ ਤੋਂ ਬਿਲੋਂਗ ਕਰਦਾ ਸੀ, ਹਾਈ ਸਕੂਲ ਦੇ ਵਿੱਚ ਸੀਗਾ, right? There's a lot of stuff going on, but at the end of the day, ਭਾਵੇਂ ਮੈਂਟਲ ਹੈਲਥ ਦਾ ਇਸ਼ੂ ਬਣ ਕੇ ਰਹਿ ਜਾਂਦਾ ਹੈ ਜਾਂ ਐਕਸੈਸ ਟੂ ਗਨਸ ਦਾ ਇਸ਼ੂ ਬਣ ਕੇ ਰਹਿ ਜਾਂਦਾ ਹੈ, ਈਦਰ ਵੇ ਉਨ ਦੋਨੋਂ ਚੀਜ਼ਾਂ ਤੋਂ ਵੀ ਵੱਡਾ ਇਹ ਪੈਸੇ ਦਾ ਸਵਾਲ ਉੱਠਦਾ ਹੈ, ਰਾਈਟ? ਸੋ ਕਿਸੇ ਨੂੰ ਇਸ ਚੀਜ਼ ਦੀ ਹੈਰਾਨੀ ਨਹੀਂ ਹੋਣੀ ਸੁਣ ਕੇ ਕਿ ਇੱਥੇ ਦੀ ਸਰਕਾਰ ਦੇ ਵਿੱਚ ਇੱਕ ਲੈਜਿਟਿਮੇਟ ਤਰੀਕੇ ਦੇ ਨਾਲ ਪੈਸਾ ਜਦੋਂ ਆਉਂਦਾ ਹੈ ਥਰੂ ਲਾਬੀਇਸਟਸ, ਰਾਈਟ? ਅਗਰ ਅਸੀਂ ਇਸ ਇੰਡਸਟਰੀ ਦੀ ਗੱਲ ਕरें, ਦ ਬਿਗ ਗਨ ਲਾਬੀ, ਜੋ NRA ਸੰਸਥਾ, ਨੈਸ਼ਨਲ ਰਾਈਫਲ ਐਸੋਸੀਏਸ਼ਨ ਸੰਸਥਾ ਦੇ ਹੇਠ ਵਾਸ਼ਿੰਗਟਨ DC ਦੇ ਵਿੱਚ ਆਪ ਦਾ ਇਨਫਲੂਐਂਸ ਅਜਮਾਉਂਦੀ ਹੈ, ਉਹਨਾਂ ਨੇ ਕਿਸ ਤਰ੍ਹਾਂ ਓਵਰ ਸੋ ਮੈਨੀ ਈਅਰਸ ਯੂ ਨੋ ਆਪ ਦੀ ਜਗ੍ਹਾ ਬਣਾ ਲਈ ਹੈ ਤਾਂ ਕਿ ਇਸ ਮੁਲਕ ਦੇ ਵਿੱਚ ਲੀਗਲੀ ਸਪੀਕਿੰਗ ਗਨਸ ਦੀ ਜੋ ਐਕਸੈਸ ਹੈਗਾ ਉਹ ਵੱਧ ਰਿਹਾ ਹੈ। I mean, I was reading something that the Supreme Court in the coming days is set to increase this, even though, as you can see on the screen, 2/3 the country, almost 90% ਜੋ ਅਮਰੀਕਨ ਵੋਟਰਸ ਹਨ, ਉਹ ਕਾਮਨ ਸੈਂਸ ਗਨ ਲਾਜ਼ ਚਾਹੁੰਦੇ ਹੈ। ਉਹ ਚਾਹੁੰਦੇ ਕਿ ਬੈਕਗਰਾਊਂਡ ਚੈੱਕਸ ਹੋਣ, ਉਹ ਚਾਹੁੰਦੇ ਹੈ ਰੈੱਡ ਫਲੈਗ ਲਾਜ਼ ਹੋਣ, ਉਹ ਚਾਹੁੰਦੇ ਹੈ ਕਿ ਲੋਕਾਂ ਨੂੰ ਅਸੌਲਟ ਰਾਈਫਲਸ, I mean, why do you need assault rifles? ਤੁਸੀਂ ਹੰਟਿੰਗ ਕਰਨੀ ਹੈ, ਯੂ ਨੋ ਤੁਹਾਡਾ ਜੋ ਸ਼ਿਕਾਰ ਹੈ ਉਹ ਬੁਲੇਟ ਪ੍ਰੂਫ ਵੈਸਟ ਤਾਂ ਨਹੀਂ ਪਾ ਕੇ ਤੁਰ ਫਿਰ ਰਿਹਾ। Why do you need assault rifles, right? So there's a lot of stuff that's on the table here. ਕੱਲ੍ਹ ਦੀ ਸ਼ੂਟਿੰਗ ਤੋਂ ਬਾਅਦ ਸੈਨੇਟਰ ਚੱਕ ਸ਼ੂਮਰ of New York, ਉਹਨਾਂ ਨੇ ਇੱਕ ਰਸਤਾ ਬਣਾਇਆ ਇੱਕ ਕਿਸਮ ਦਾ, he cleared the way for a vote on legislation ਜੋ ਇਹ ਬੈਕਗਰਾਊਂਡ ਚੈੱਕਸ ਦੇ ਇਸ਼ੂ ਨੂੰ ਲੈ ਕੇ ਬੈਕਗਰਾਊਂਡ ਚੈੱਕਸ ਨੂੰ ਹੋਰ ਮਜ਼ਬੂਤ ਕਰਨ ਜਾ ਰਹੀ ਹੈ। ਬਟ ਦਿਸ ਇਜ਼ ਆਲਮੋਸਟ ਇਹ ਕਿਸਮ ਦਾ ਸਿਰਫ ਇਨ ਨੇਮ ਓਨਲੀ ਇਹ ਇੱਕ ਵੋਟ ਹੈਗੀ, ਰਾਈਟ? ਸੋ ਟੈਲ ਅਸ ਅਬਾਊਟ what Chuck Schumer did
And will it go anywhere that koi asar bhi hoega? Like, what can we expect? Absolutely, that's a great question. So ਪਹਿਲੀ ਗੱਲ ਤੇ ਜੋ ਤੁਸੀਂ connection ਦੀ ਗੱਲ ਕੀਤੀ ਸੀ ਅਸ਼ਮਿਤਾ ਜੀ, I went to law school in San Antonio. So ਤੁਸੀਂ 12 ਚ ਤੁਸੀਂ graduate school ਚ ਸੀ, I was in 2012 in law school. ਮੈਂ ਉਦੋਂ ਇੱਕ ਸਾਲ ਪਹਿਲਾਂ ਕੈਨੇਡਾ ਤੋਂ immigrate ਕੀਤਾ ਸੀ ਇੱਥੇ ਅਮਰੀਕਾ. And even when this happened, I was very surprised ਕਿ ਇਹ ਚੀਜ਼ ਇੱਥੇ, ਇਹ ਚੀਜ਼ ਕਿੱਦਾਂ ਹੋ ਗਈ ਹੈ, ਪਰ ਅਗਰ ਹੋ ਵੀ ਗਈ ਹੈ, it's not going to happen again. 10 years later, obviously we're wrong. So ਜਿਹੜਾ incident ਹੋਇਆ Raleigh ਦੇ ਵਿੱਚ, it's only about just over an hour from Jitto San Antonio office. So it's very close, very, very close. Jinnah nu injury bhi hui hai, unhanu San Antonio hospital bhejia gaya si because that's a major hospital close by. But separately, ਜਿਹੜੇ bill ਦੀ ਤੁਸੀਂ ਗੱਲ ਕਰ ਰਹੇ ਨੇ, ਉਹ HR 8. ਹੁਣ ਜਿਹੜਾ ਇਹ ਹਾਊਸ ਰੈਜ਼ੋਲੂਸ਼ਨ ਜੋ ਪਹਿਲਾਂ ਪਾਸ ਹਾਊਸ ਦੇ ਵਿੱਚ ਕੀਤਾ ਗਿਆ, ਇਹ ਐਕਚੁਅਲੀ ਪਹਿਲਾਂ 2019 ਦਾ ਇਹਨਾਂ ਨੇ ਇੰਟਰੋਡਿਊਸ ਕੀਤਾ ਹੋਇਆ. So through different reiterations and not being heard by the Senate, ਇਹਨਾਂ ਨੇ ਹੁਣ ਫਿਰ ਇੱਕ ਹੀ ਜਗ੍ਹਾ ਕੇ reintroduce ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਕੱਲ ਤੱਕ ਉਹਨਾਂ ਨੇ ਐਕਚੁਅਲੀ ਇਹਦਾ ਕੁਝ ਇਹਨਾਂ ਨੇ ਵੋਟ ਵੀ ਨਹੀਂ ਐਂਟਰਟੇਨ ਕੀਤੀ. ਇਹ ਬਹੁਤ ਇੰਪੋਰਟੈਂਟ ਗੱਲ ਹੈ ਸਮਝਣ, ਰਾਈਟ? ਸੋ ਹਾਊਸ ਨੇ ਇਹ ਬਿੱਲ ਪਾਸ ਕੀਤਾ ਹੋਇਆ ਪਹਿਲਾਂ ਦਾ, ਪਰ ਸੈਨੇਟ ਨੇ ਵੋਟ ਹੀ ਨਹੀਂ ਪਾਉਣ ਦਿੱਤੀ ਨਾ ਉਹਨਾਂ ਨੇ ਐਂਟਰਟੇਨ ਕੀਤਾ ਹੈ because of the 50 Republican senators that we have. And ਉਹਦੇ ਵਿੱਚ ਕੀ ਹੋਇਆ ਕਿ ਉਹ ਜਾਂ ਜੋ ਬਿੱਲ ਦੀ ਜਿਹੜਾ ਮੇਨ ਬੇਸ ਹੈ ਜੋ ਤੁਸੀਂ ਆਲਰੇਡੀ ਮੈਂਸ਼ਨ ਕੀਤਾ ਹੋਇਆ, ਪਰ ਮੈਂ ਸਮਝਾਉਣਾ ਚਾਹੁੰਦਾ ਹਾਂ, ਉਹ ਬੇਸ ਇਹ ਹੈ ਕਿ ਉਹ ਰਿਸਟ੍ਰਿਕਟ ਕਰਵਾਉਣਾ ਚਾਹੁੰਦੇ ਨੇ. ਉਹਦੇ ਵਿੱਚ ਐਡੀਸ਼ਨਲ ਉਹਨਾਂ ਨੇ ਕਿਹਾ ਹੋਇਆ ਕਿ ਬੈਕਗਰਾਉਂਡ ਚੈੱਕ ਹੋਣੇ ਚਾਹੀਦੇ ਨੇ. ਉਹਦੇ ਵਿੱਚ firearm sales, ਤੁਸੀਂ firearms ਲੈ ਸਕਦੇ ਨੇ ਜਾਂ ਤੁਸੀਂ mentally capable ਵੀ ਹੈਗੇ ਨੇ. ਉਹ ਕਾਫੀ ਉਹਨਾਂ ਨੇ ਰਿਸਟ੍ਰਿਕਸ਼ਨਾਂ ਪਾਈਆਂ ਹੋਈਆਂ ਕਿ ਇਹ ਕੋਈ ਐਕਚੁਅਲ ਕਲੀਅਰੈਂਸ ਕਰਕੇ ਤੁਹਾਨੂੰ ਦਿੱਤਾ ਜਾਂਦਾ ਹੈ, ਨਾਟ ਜਿੱਦਾਂ ਅਸੀਂ ਇਹ ਕੇਸ ਦੇ ਵਿੱਚ ਦੇਖਿਆ ਹੋਇਆ ਕਿ ਤੁਸੀਂ 18ਵੇਂ ਸਾਲ ਦੇ ਹਜੇ ਹੋਏ ਨਹੀਂ ਜਾਂ ਹੋ ਚੁੱਕੇ ਨੇ, ਅਗਲੇ ਦਿਨ ਜਾ ਕੇ you're able to go buy an AR-15 rifle, right? So ਇਹ ਹੁਣ ਉਹਨਾਂ ਨੇ ਕੱਲ ਸੈਨੇਟ ਚੈਂਬਰ ਦੇ ਵਿੱਚ ਦੱਸਿਆ ਜਾਂਦਾ ਹੈ ਸਾਰਿਆਂ ਨੂੰ ਆਨਲਾਈਨ and through news ਕਿ ਉਹਨਾਂ ਨੇ ਹੁਣ ਇਹ ਚੀਜ਼ ਸੈਨੇਟ ਕੋਲ ਪਹੁੰਚੀ ਹੈ, meaning ਕਿ they are going to decide whether or not this will be voted on and when. ਤੇ ਉਹਦਾ ਹੁਣ ਕੀ ਹੁੰਦਾ ਹੈ, if this is the one event that pushes someone over the edge, ਇਹ ਹੁਣ ਕੋਈ ਨਹੀਂ ਕਹਿ ਸਕਦਾ, right? Either that or we wait for another 10 years for something else to happen. But ਹਜੇ ਵੀ ਇਹ ਜਿਹੜਾ ਬਿੱਲ ਹੈ, ਮੈਂ important point ਇਹ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ 2019 ਦਾ, ਚਲੋ ਉਸ ਤੋਂ ਪਹਿਲਾਂ ਵੀ ਹੋਰ ਵੀ ਬਿੱਲ ਇੰਟਰੋਡਿਊਸ ਕੀਤੇ ਗਏ ਸੀ, ਪਰ ਇਹ ਸਪੈਸੀਫਿਕਲੀ ਜਿਹੜਾ ਬਿੱਲ ਸਾਰੇ ਹੁਣ ਐਡਵਰਟਾਈਜ਼ ਕਰ ਰਹੇ ਨੇ ਜਾਂ ਜਿਹਦੇ ਬਾਰੇ ਗੱਲ ਕਰ ਰਹੇ ਨੇ, ਇਹ 2019 ਦਾ ਬੈਠਾ ਹੈ. Shocking ਵੀ ਹੈਗਾ, ਨਹੀਂ ਵੀ ਹੈਗਾ. Another thing that's really bizarre, ਮਤਲਬ once again ਸਮਝਣ ਦੇ ਵਿੱਚ ਤਕਲੀਫ ਹੁੰਦੀ ਹੈ ਕਿ ਇਹ ਕਨੈਕਸ਼ਨ ਕਿੱਦਾਂ ਬਣ ਗਿਆ, ਰਾਈਟ? ਜਦੋਂ ਵੀ ਇਹੋ ਜਿਹੀ ਮੈਸ ਸ਼ੂਟਿੰਗਸ ਹੁੰਦੀਆਂ ਯੂਨਾਈਟਿਡ ਸਟੇਟਸ ਦੇ ਵਿੱਚ, and they're very, very often, ਇੱਕ ਸਟੈਟਿਸਟਿਕ ਮੈਂ ਪੜ੍ਹ ਰਹੀ ਸੀ ਜੋ ਸਾਨੂੰ ਦੱਸਦਾ ਹੈ ਕਿ ਇਸ ਸਾਲ ਦੇ ਵਿੱਚ ਜਿੰਨੇ ਦਿਨ ਹਾਲੇ ਤੱਕ ਲੰਘੇ ਆ ਉਸ ਤੋਂ ਜ਼ਿਆਦਾ ਸ਼ੂਟਿੰਗਸ ਹੋਈਆਂ. 140 ਲਗਭਗ ਦਿਨ ਗਏ, 200 ਤੋਂ ਵੱਧ ਮਾਸ ਸ਼ੂਟਿੰਗਸ ਆਲਰੇਡੀ 2022 ਦੇ ਵਿੱਚ ਹੋ ਚੁੱਕੀਆਂ. Every time there is a mass shooting, ਇਸ ਕੰਟਰੀ ਦੇ ਵਿੱਚ ਗਨ ਸੇਲਸ ਵੱਧ ਜਾਂਦੀਆਂ, ਸਪਾਈਕ ਹੋ ਜਾਂਦੀਆਂ. And ਜੋ ਗਨ ਮੈਨੂਫੈਕਚਰਰਸ ਹਨ, ਸਮਿਥ ਐਂਡ ਵੈਸਨ, ਰੈਮਿੰਗਟਨ ਐਟਸੈਟਰਾ, ਉਹਨਾਂ ਦੇ ਸ਼ੇਅਰਸ ਵੀ ਵਧੇ. ਐਂਡ ਈਵਨ ਆਫਟਰ ਯੈਸਟਰਡੇ ਸ਼ੂਟਿੰਗ ਇਹੀ ਚੀਜ਼ ਵੇਖਣ ਨੂੰ ਮਿਲ ਰਹੀ ਹੈ. ਸਮਿਥ ਐਂਡ ਵੈਸਨ shares were up, I think, by a few points on the index, and gun sales are already starting to go up as well. I mean, this is a very strange connection. ਇਹਦੇ ਬਾਰੇ ਤੁਸੀਂ ਕੁਝ comment ਦੇ ਸਕਦੇ ਹੋ ਸਾਨੂੰ? Georgie, actually, a lot of political analysts and researchers ਇਹ ਚੀਜ਼ ਨੂੰ figure out ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ what is the phenomena, ਕਿ ਇਹ ਚੀਜ਼ ਕਿਉਂ ਹੋ ਰਹੀ ਹੈ. ਜਾਂ ਮੈਂ ਜ਼ਿਆਦਾ simplify ਕਰ ਰਿਹਾ ਹਾਂ, or I'm trying to look at it personally from my personal situation having a 2-year-old, ਕਿ ਇਹ ਜਿਹੜੀ ਚੀਜ਼ ਹੋ ਰਹੀ ਹੈ, ਅਸੀਂ ਅਗਰ ਹਿਊਮਨ ਲੈਵਲ ਤੇ ਉੱਤੇ ਸੋਚੀਏ, ਇਹਦਾ ਮੇਨ ਰੀਜ਼ਨ ਕਾਰਨ ਇਹ ਹੈ, ਅਸੀਂ ਹੁਣ ਇਹ ਸਿਚੁਏਸ਼ਨ ਦੇਖਣ ਤੋਂ ਬਾਅਦ ਅਸੀਂ ਪਰਸਨਲੀ ਗੱਲ ਲੈ ਰਹੇ ਹਾਂ ਕਿ what if this happens to me? I am the next person. ਤੇ ਸਾਡਾ ਸੈਕੰਡ, ਤੁਸੀਂ ਲੌਜੀਕਲ ਕਹਿ ਲਓ, ਰੀਜ਼ਨਿੰਗ, ਇਹ ਦਿਮਾਗ 'ਚ ਗੱਲ ਆ ਜਾਂਦੀ ਹੈ ਕਿ I should go protect myself, right? But ultimately, ਅਗਰ ਜੋ ਵੀ
ਜਿਨ੍ਹਾਂ ਦੀ ਇਹ ਸੋਚ ਹੈ ਜਾਂ ਜਿਨ੍ਹਾਂ ਕਰਕੇ ਇਹ ਗਨ ਦੀ ਸੇਲਾਂ ਵੱਧ ਰਹੀਆਂ after this incident, it's illogical, it's a wrong reaction, right? Because we are focusing within the confines of our own home. ਜਿੱਦਾਂ ਤੁਸੀਂ ਦੇਖਿਆ ਹੋਇਆ ਸਕੂਲ ਦੀ ਸੈਟਿੰਗ ਹੈ, ਅਗਰ ਕਿਸੇ ਕੋਲ ਗਨ ਉਹ ਲੈ ਵੀ ਲੈਂਦਾ ਹੈ, ਉਹਨੇ ਆਪਦੇ ਬੱਚਿਆਂ ਦੇ ਸਕੂਲ ਦੇ ਵਿੱਚ ਪੈਟਰੋਲ ਕਰਨਾ ਹੈ 9 to 5, right? So it's a very short-sighted and maybe illogical conclusion that they get to, but ultimately ਸਾਡਾ focus ਹੋਣਾ ਚਾਹੀਦਾ ਹੈ ਕਿ ਅਸੀਂ ਗਨ ਦੀ ਸੇਲਾਂ ਖਾਸ ਕਰਕੇ ਇੱਦਾਂ ਦੀ ਗਨ ਦੀ ਸੇਲਾਂ ਨੂੰ restrict ਕੀਤਾ ਜਾਵੇ। ਦੂਜੀ ਗੱਲ ਹੈ ਸਾਨੂੰ more rigorous background checks ਜਿੱਦਾਂ HR 8 bill introduce ਕੀਤਾ ਜਾ ਰਿਹਾ ਹੈ ਕਿ ਸਾਨੂੰ background check ਦੇ ਜੋ ਉਹਨਾਂ ਦੇ ਜਿਹੜੇ law introduce ਕੀਤੇ ਗਏ ਨੇ, we should vote those into law ਕਿ ਇਹ ਚੀਜ਼ਾਂ ਇੰਨੀਆਂ ਆਸਾਨ ਨਾ ਹੋਣ ਆਮ ਲੋਕਾਂ ਵਾਸਤੇ to go purchase whatever they want without any type of background check. So ਇਹਦਾ from my personal point of view ਇਹੀ ਹੈ ਕਿ ਅਸੀਂ ਇਹ ਚੀਜ਼ personal level ਤੇ ਜਾ ਕੇ ਸਾਡਾ conclusion ਸਿਰਫ ਇਹੀ ਹੈ ਕਿ ਅਸੀਂ ਆਪਣੇ ਆਪ ਨੂੰ protect ਕਰਨਾ ਹੈ, but you're not protecting yourself. It's very short-sighted. Yeah, absolutely. I mean, it's really terrible to think कि किस तरह लोगों दा किस तरह mentality काम कर दी है, right? And of course, the constitutional question is really big. कि इस मुल्क दी constitution, Second Amendment, तोनू right to bear arms, right to have firearms, guarantee कर दी है. But of course, you know, अगर असी सोचते हैं कि जदों amendment बनाई गई सी उस time firearm एक गोली मार सकदा सी, and it was at a time when the country was brand new. You needed that, right? अपने आप ਨੂੰ protect ਕਰਨ ਲਈ। ਅੱਜ ਦੀ ਡੇਟ ਦੇ ਵਿੱਚ ਕੀ ਉਹ constitutional right human lives ਤੋਂ ਉੱਪਰ ਉੱਠ ਕੇ ਹੈ, ਇਹ ਸਵਾਲ ਉੱਠ ਰਿਹਾ ਹੈ। You listed already some things ਕਿ ਕੀ ਹੋ ਸਕਦੀਆਂ, right? And largely speaking, this is known as common sense gun reform. Like ਇਹ ਤਾਂ ਸਮਝਦੇ ਮਤਲਬ ਬਹੁਤ ਹੀ ਅਸੀਂ ਸਮਝ ਸਕਦੇ ਹਾਂ, ਪੱਲੇ ਪੈ ਜਾਂਦਾ ਬੰਦੇ ਦੇ ਕਿ ਇਹ ਤਾਂ ਚੀਜ਼ਾਂ ਕਾਮਨ ਸੈਂਸ ਹੈਗੀਆਂ, ਕਰਨੀਆਂ ਚਾਹੀਦੀਆਂ, ਬਟ ਹਾਲੇ ਤੱਕ ਨਹੀਂ ਹੋਈਆਂ। you know, very shocking in general, but there is a big election on the horizon. ਇਸ ਸਾਲ midterm elections ਹੋਣ ਜਾ ਰਹੇ ਹੈ। You know, all day, ਸਾਰਾ ਦਿਨ ਅੱਜ mainstream media ਦੇ ਵਿੱਚ ਇਹੀ ਚੀਜ਼ ਬਾਰ-ਬਾਰ mention ਹੋ ਰਹੀ ਹੈ ਕਿ no doubt ਇਹੋ ਜੀ ਸ਼ੂਟਿੰਗ ਤੋਂ ਬਾਅਦ gun reform ਇੱਕ ਵੱਡਾ ਇਸ਼ੂ ਬਣ ਕੇ ਖੜਾ ਹੋਏਗਾ, ਡੋਮੈਸਟਿਕ ਇਸ਼ੂ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ। ਤੁਹਾਡੇ ਕੀ ਖਿਆਲ ਹਨ? how do you think it will impact the midterms? ਡੈਮੋਕ੍ਰੈਟਿਕ ਸਾਈਡ ਤੋਂ, ਰਿਪਬਲਿਕਨ ਸਾਈਡ ਤੋਂ ਇਸ ਸ਼ੂਟਿੰਗ ਨੂੰ ਇਹਦੇ ਉੱਤੇ ਕਿਸ ਤਰ੍ਹਾਂ ਸਟ੍ਰੈਟੇਜਾਈਜ਼ਿੰਗ ਕੀਤੀ ਜਾਊਗੀ ਆਉਣ ਵਾਲੇ midterms ਲਈ? ਮੈਨੂੰ ਲੱਗਦਾ ਹੈ ਜਿਹੜੀ ਹੁਣ ਟਾਈਮਿੰਗ ਜੋ ਹੋਈ ਹੈ ਨਾ, it's going to put the Republicans in a very tight spot because of the midterm elections. So ਕਿਉਂਕਿ ਉਹਨਾਂ ਨੇ ਹੁਣ finally ਇਹ ਜਿਹੜਾ ਬਿੱਲ HR 8 ਦੀ ਅਸੀਂ ਗੱਲ ਕਰ ਰਹੇ ਹਾਂ, ਉਹਨਾਂ ਨੇ Senate Legislative Chamber ਦੇ ਵਿੱਚ ਉਹਨਾਂ ਨੇ receive ਕਰ ਲਿਆ। ਮੈਨੂੰ ਲੱਗਦਾ ਉਹਨਾਂ ਨੂੰ ਵੋਟ ਪਾਉਣੀ ਪੈਣੀ ਹੈ। ਉਹ ਅਲੱਗ ਗੱਲ ਹੈ ਕਿ what comes of that bill in the Senate, right? Or whether it survives in its current form. But personally, ਅਗਰ ਪੁੱਛਿਆ ਜਾਵੇ, I'm not very hopeful, right? Because ਬਹੁਤ ਚੀਜ਼ਾਂ ਹੋ ਚੁੱਕੀਆਂ ਹੋ ਰਹੀਆਂ ਜਿੱਦਾਂ ਤੁਸੀਂ ਕਿਹਾ। I think the impact of lobbyists or the NRA is quite, not properly discussed or understood. कि ਉਹਨਾਂ ਕੋਲ ਕਿੰਨੀ power ਹੈ। ਤੁਸੀਂ ਪੈਸੇ ਦੀ ਗੱਲ ਕੀਤੀ ਹੈ, ਇਹ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਦੇ ਵਿੱਚ ਇੰਨੀ ਕੰਟਰੋਲ ਹੈ ਕਿ ਜਿਹੜੇ ਬਿੱਲ ਬਣਾਏ ਜਾਂਦੇ ਨੇ ਜਾਂ ਰੋਕ ਰਹੇ ਨੇ, it's within the lobbyist power to be able to do this, ਜੋ ਉਹਨਾਂ ਕੋਲ ਕੰਟਰੋਲ ਹੈ। ਪਰ ਉਹਦੇ ਨਾਲ ਦੀ ਨਾਲ ਮੈਂ ਇੱਕ ਹੋਰ ਚੀਜ਼ ਕਹਿਣਾ ਚਾਹੂੰਗਾ, ਕਿਉਂਕਿ ਇੱਕ ਰੀਸੈਂਟਲੀ UCLA ਪ੍ਰੋਫੈਸਰ ਨੇ ਬਹੁਤ ਵਧੀਆ ਗੱਲ ਕੀਤੀ ਹੈ ਤੇ ਉਹਨੇ ਇਹਦੇ ਗਨ ਕੰਟਰੋਲ ਬਾਰੇ ਜਦੋਂ ਉਹਨੇ ਮੈਂਸ਼ਨ ਜਾਂ ਉਹਨੂੰ ਪੁੱਛਿਆ ਗਿਆ ਸੀ ਨਾ, ਉਹਨਾਂ ਨੇ ਕਿਹਾ ਕਿ ਅਸੀਂ ਇਹ ਚੀਜ਼ ਬੋਟਮ ਡਾਊਨ ਨਜ਼ਰੀਏ ਤੋਂ ਦੇਖ ਰਹੇ ਹਾਂ। ਮਤਲਬ ਕਿ ਹੁਣ ਇਹ ਚੀਜ਼ ਹੋਈ ਹੈ, ਅਸੀਂ ਵੀ ਪੋਲੀਟੀਸ਼ੀਅਨ ਦੀ ਗੱਲ ਕਰ ਰਹੇ ਹਾਂ, ਅਸੀਂ ਪੋਲੀਟੀਸ਼ੀਅਨ ਦੀ ਇਨਐਕਸ਼ਨ ਦੀ ਗੱਲ ਕਰ ਰਹੇ ਹਾਂ, ਅਸੀਂ ਰਿਪਬਲਿਕਨਾਂ ਦੀ ਗੱਲ ਕਰ ਰਹੇ ਹਾਂ, ਅਸੀਂ ਗਵਰਨਰ ਐਬਟ ਦੀ ਗੱਲ ਕਰ ਰਹੇ ਹਾਂ। ਬਟ ਅਸੀਂ ਕਈ ਵਾਰੀ ਇਹ ਚੀਜ਼ ਭੁੱਲ ਜਾਂਦੇ ਨੇ ਕਿ we elected these people, right? ਅਸੀਂ ਇਹਨਾਂ ਨੂੰ elect ਕੀਤਾ ਹੋਇਆ। So even if you and I or someone directly may not have elected them, ਸਾਡੇ ਫੈਮਲੀਆਂ ਦੇ ਵਿੱਚ ਕਿਸ ਨੇ elect ਕੀਤਾ ਹੈ, ਸਾਡੇ ਕਜ਼ਨਾਂ ਨੇ elect ਕੀਤਾ, ਸਾਡੇ ਅੰਕਲਾਂ ਨੇ, ਚਾਚਿਆਂ ਨੇ, ਤਾਇਆਂ ਨੇ elect ਕੀਤਾ ਹੈ। ਸੋ ਕਈ ਵਾਰੀ ਮੈਂ ਇਹ ਇਸ਼ੂ ਖਾਸ ਕਰਕੇ ਬਿਕਾਜ਼ ਇਹ ਪੰਜਾਬੀ ਪ੍ਰੋਗਰਾਮ ਹੈ, ਮੈਂ ਯੂਜਲੀ ਜਿਹੜੇ ਯੂਥ ਨੇ ਜਾਂ ਪੰਜਾਬੀ ਕਮਿਊਨਿਟੀ 'ਚ ਮੈਂ ਇਹ ਗੱਲ ਕਰਦਾ ਹੁੰਦਾ ਹੈ ਕਿ ਤੁਸੀਂ ਆਪਦੀ ਫੈਮਲੀ ਨਾਲ ਜੋ
ਇਹ ਸੈਨੇਟਰਾਂ ਨੂੰ ਜਾਂ ਜਿਨ੍ਹਾਂ ਨੂੰ ਪੋਲੀਟੀਸ਼ੀਅਨ ਸਪੋਰਟ ਕਰਦੇ ਨੇ, ਤੁਸੀਂ ਇੱਕ ਵਾਰੀ ਬਿਠਾ ਕੇ ਇਹਨਾਂ ਨੂੰ ਪੁੱਛੋ, ਰਾਈਟ, ਕਿ does your desire to pay less taxes and have more money in your pocket outweigh the lives of others and safety for others, just simply because ਉਹ ਤੁਹਾਡੇ ਬੱਚੇ ਨਹੀਂ ਸੀ, right? ਅੱਜ ਨਹੀਂ ਤੁਹਾਡੇ ਬੱਚੇ, ਇਹਦੀ ਕੋਈ ਗਾਰੰਟੀ ਨਹੀਂ ਕਿ ਕੱਲ ਨਹੀਂ ਹੋਣਗੇ। ਬਿਲਕੁਲ। So at the end of the day, successful ਹੋਰ ਸਾਰੇ ਹੋਣਾ ਚਾਹੁੰਦੇ ਨੇ, ਪਰ ਤੁਸੀਂ ਉਹ ਪੋਲੀਟੀਸ਼ੀਅਨ ਦਾ ਪੂਰਾ ਟਰੈਕ ਰੈਕੋਰਡ ਦੇਖੋ, ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਇਹਨੂੰ ਤਾਂ ਸਪੋਰਟ ਕਰਦਾ ਹਾਂ ਬਿਕਾਜ਼ ਬਿਜ਼ਨਸ ਵਾਈਜ਼ ਬਹੁਤ ਵਧੀਆ ਬੰਦਾ ਹੈ, ਇਹਨੇ ਇਹ ਟੈਕਸ ਕੱਟ ਦਿੱਤਾ, ਉਹ ਇਹ ਕਰਦਾ ਹੈ, ਉਹ ਕਰਦਾ ਹੈ। ਤੁਸੀਂ ਉਹਦੀ ਓਵਰਆਲ ਜੋ ਪੋਜੀਸ਼ਨ ਹੈ ਉਹ ਵੀ ਤੁਸੀਂ ਨਾਲ ਦੇਖੋ ਕਿ he or she is providing the ability to give gun access to just anyone। ਤੇ I cannot think कि कोई भी reason बंदा ये सारी चीज़ें देख के कहोगा कि I still want to vote for this guy। So I think a bottom up conversation होनी चाहिए सिर्फ just हमारी community च नहीं, but it needs to start within our community कि why are we bringing these people into power? Absolutely। ਤੁਸੀਂ ਇੰਨਾ important point ਅਖੀਰ ਦੇ ਵਿੱਚ ਰੱਖਿਆ ਹੈ that before we raise a finger, before ਅਸੀਂ ਉਹਨਾਂ ਨੂੰ ਸਵਾਲ ਪੁੱਛੀਏ ਕਿ ਤੁਸੀਂ ਕਿਉਂ ਇੱਥੇ ਵੋਟ ਪਾਈ, ਪਹਿਲੇ ਸਾਨੂੰ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਅਸੀਂ ਕਿਉਂ ਉਹਨਾਂ ਨੂੰ ਵੋਟ ਪਾਈ। Very good advice. Thank you so much, Deepak Ahluwalia, attorney, political commentator, for joining us in this unfortunate time। ਸਾਡੀ ਅਰਦਾਸਾਂ ਵੀ ਉਨ ਪਰਿਵਾਰਾਂ ਦੇ ਨਾਲ ਅੱਜ ਹੈਗੀਆਂ। once again, hug your kids। ਆਪ ਦੇ ਬੱਚਿਆਂ ਨੂੰ ਸਕੂਲ ਛੱਡਣ ਤੋਂ ਪਹਿਲੇ ਜੋਰ ਦੀ ਜੱਫੀ ਪਾ ਕੇ ਛੱਡੋ, because this is America and you never know, unfortunately। Thank you so much for joining us। Have a good rest of your night। ਸਤਿ ਸ਼੍ਰੀ ਅਕਾਲ। ਇੱਥੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਅਸੀਂ ਰੁਕ ਰਹੇ ਹਾਂ। ਬ੍ਰੇਕ ਤੋਂ ਬਾਅਦ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਸ਼ਰਧਾਂਜਲੀ ਸ਼ੇਅਰ ਕਰਨਾ ਚਾਹੁੰਦੀ ਹਾਂ ਕੁਝ ਉਨ ਨਿੱਕੇ ਵਿਕਟਮਸ ਨੂੰ ਲੈ ਕੇ ਜੋ ਇਸ ਤਰਾਸਦੀ ਦੇ ਵਿੱਚ ਸਾਡੇ ਤੋਂ ਖੋਲੇ ਗਏ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਅੱਜ ਅਸੀਂ ਕੀ ਹੋਰ ਕਹਿ ਸਕਦੇ ਹਾਂ ਇਸ ਸਟੋਰੀ ਬਾਰੇ, ਇਸ ਔਨਗੋਇੰਗ ਟ੍ਰੈਜਡੀ ਬਾਰੇ। ਜਦੋਂ ਕੋਵਿਡ ਹੋਇਆ ਸੀ, ਪੂਰਾ ਮੁਲਕ ਲੋਕਡਾਊਨ ਕਰ ਦਿੱਤਾ ਗਿਆ ਸੀ ਕਿ ਇੱਕ ਨੈਸ਼ਨਲ ਮੈਡੀਕਲ ਐਮਰਜੈਂਸੀ ਕ੍ਰਾਈਸਿਸ ਛਾ ਗਈ ਹੈ, ਇੱਕ ਪੈਂਡੈਮਿਕ ਛਾ ਗਿਆ। ਪਰ ਜਦੋਂ ਤੁਸੀਂ ਕਹਿੰਦੇ ਹੋ ਕਿ ਜੋ ਬੰਦੂਕਾਂ ਹੇਠ ਇਸ ਮੁਲਕ ਦੀ ਕੰਡੀਸ਼ਨ ਬਣ ਗਈ ਹੈ, ਉਹਨੂੰ ਤੁਸੀਂ ਇੱਕ ਐਂਡੈਮਿਕ ਦੀ ਤਰ੍ਹਾਂ ਟਰੀਟ ਕਰੋ, ਉਹਨੂੰ ਇੱਕ ਔਨਗੋਇੰਗ ਪ੍ਰੋਬਲਮ ਦੀ ਤਰ੍ਹਾਂ ਟਰੀਟ ਕਰੋ ਜਿਹਦਾ ਕੋਈ ਇਲਾਜ ਨਹੀਂ ਹੈਗਾ ਡਾਕਟਰਾਂ ਕੋਲ, ਬਾਏ ਦ ਵੇ। ਅਤੇ ਲੋਕ ਪਿੱਛੇ ਹਟ ਜਾਂਦੇ ਕਿ ਨਹੀਂ ਇਹ ਸਾਡੀ ਪ੍ਰੋਬਲਮ ਨਹੀਂ ਹੈਗੀ, ਕਿ ਸਾਡੇ ਬੱਚਿਆਂ ਨੂੰ ਤਾਂ ਕੁਛ ਨਹੀਂ ਹੋਇਆ, ਸਾਡੇ ਬਜ਼ੁਰਗਾਂ ਨੂੰ ਕੁਛ ਨਹੀਂ ਹੋਇਆ। ਭਾਵੇਂ ਓਕਲੈਂਡ ਵਿਸਕੌਨਸਨ ਦੇ ਵਿੱਚ ਸਾਡੀ ਆਪਣੇ ਗੁਰਦੁਆਰੇ ਦੇ ਵਿੱਚ ਇਹੋ ਜਿਹੀ ਚੀਜ਼ ਹੋਈ, ਇੰਡੀਅਨੈਪਲਿਸ ਦੇ ਵਿੱਚ ਜਿੱਥੇ ਸਾਡੀ ਕਮਿਊਨਿਟੀ ਦੀ ਕਿੰਨੀ ਵੱਡੀ ਗਿਣਤੀ ਕੰਮ ਕਰਦੀ ਸੀ, ਉੱਥੇ ਇਹ ਚੀਜ਼ ਹੋਈ। ਸੈਨ ਬਰਨਡੀਨੋ ਦੇ ਵਿੱਚ ਇੱਕ ਰੇਲ ਯਾਰਡ ਦੇ ਵਿੱਚ ਇੱਕ ਸਿੱਖ ਆਪ ਦੇ ਕੰਮ ਦੇ ਵਿੱਚ ਇਹੋ ਜਿਹੀ ਚੀਜ਼ ਦਾ ਸ਼ਿਕਾਰ ਬਣਿਆ। ਫਿਰ ਵੀ ਲੋਕਾਂ ਨੂੰ ਲੱਗਦਾ ਕਿ ਨਹੀਂ ਇਹ ਸਾਡੀ ਪ੍ਰੋਬਲਮ ਨਹੀਂ ਹੈਗੀ। ਬਟ ਬੱਚਿਆਂ ਨੂੰ ਲੈ ਕੇ ਜਦੋਂ ਗੱਲ ਆਉਂਦੀ ਹੈ, ਇਸ ਮੁਲਕ ਦੇ ਵਿੱਚ ਇਹ ਮੈਸ ਸ਼ੂਟਿੰਗ ਦੀ ਇੰਨੀ ਵੱਡੀ ਕ੍ਰਾਈਸਿਸ ਹੋ ਰਹੀ ਹੈ ਕਿ ਬੱਚੇ ਕਿਸੇ ਦੇ ਵੀ ਸੇਫ ਨਹੀਂ ਹਨ। ਇੱਕ ਸਟੈਟਿਸਟਿਕ ਦੱਸਦਾ ਹੈ ਸਾਨੂੰ ਕਿ ਪਿਛਲੇ 10 ਸਾਲਾਂ ਦੇ ਵਿੱਚ ਸੈਂਡੀ ਹੁੱਕ ਤੋਂ ਲੈ ਕੇ 2012 ਤੋਂ ਲੈ ਕੇ ਅੱਜ ਤੱਕ ਇਸ ਮੁਲਕ ਦੇ ਵਿੱਚ 311 ਲੱਖ ਬੱਚਿਆਂ ਨੂੰ ਸਕੂਲ ਸ਼ੂਟਿੰਗ ਦਾ ਇੰਪੈਕਟ ਹੋਇਆ। 311,000 children have been affected by a school shooting। ਇਹ ਨੰਬਰ ਸਾਰੇ ਅਮਰੀਕਨਸ ਦਾ ਨਹੀਂ ਹੈਗਾ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਮੈਸ ਸ਼ੂਟਿੰਗ ਦਾ ਇੰਪੈਕਟ ਹੋਇਆ। ਸਿਰਫ ਬੱਚਿਆਂ ਨੂੰ 3 ਲੱਖ ਤੋਂ ਵੱਧ ਬੱਚਿਆਂ ਨੂੰ ਇਸ ਚੀਜ਼ ਦਾ ਇੰਪੈਕਟ ਹੋਇਆ। ਬੱਚਿਆਂ ਦੀ ਅਸੀਂ ਗੱਲ ਕਰ ਰਹੇ ਹਾਂ। ਇਸ ਸ਼ੂਟਿੰਗ ਦੇ ਵਿੱਚ ਵੀ 19 ਬੱਚਿਆਂ ਦੀ ਜਾਨਾਂ ਗਈਆਂ। ਐਂਡ ਜਿੱਥੇ ਅਸੀਂ ਐਕਸ਼ਨ ਦੀ ਗੱਲ ਕਰਦੇ ਹਾਂ, ਉਸ ਸਥਿਤੀ ਦੀ ਗੱਲ ਕਰਦੇ ਹਾਂ, ਉਸ ਇਨਵਾਇਰਮੈਂਟ ਦੀ ਗੱਲ ਕਰਦੇ ਹਾਂ ਜਿਹਦੇ ਕਰਕੇ ਇਹ ਸਾਰੀ ਚੀਜ਼ ਹੋਈ, ਸਾਨੂੰ ਜ਼ਰੂਰ ਉਨ ਜਾਨਾਂ ਨੂੰ ਯਾਦ ਕਰਨਾ ਚਾਹੀਦਾ। ਮੈਂ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਤੁਹਾਡੇ ਨਾਲ ਕੁਝ ਪਿਕਚਰਾਂ ਸ਼ੇਅਰ ਕਰਨਾ ਚਾਹੁੰਦੀ ਹਾਂ ਉਨ ਬੱਚਿਆਂ ਦੀ। ਨੇਵਾ ਬਰਾਵੋ 4th ਗ੍ਰੇਡ ਵਿੱਚ ਸੀਗੀ।
ਹਾਵੀਅਰ ਲੋਪੈਜ਼ 10 ਸਾਲਾਂ ਦਾ 4th grade ਵਿੱਚ ਸੀਗਾ। ਉਜ਼ਾਇਆ ਗਾਰਸੀਆ 10 ਸਾਲਾਂ ਦਾ 4th grade ਵਿੱਚ ਸੀਗਾ। ਅਮੀਰੀਆ ਗਾਰਜ਼ਾ 10 ਸਾਲਾਂ ਦੀ 4th grade ਵਿੱਚ ਸੀਗੀ। ਮਾਟੇ ਯੂਲੈਨਾ ਰੋਡਰੀਗੈਸ 10 ਸਾਲਾਂ ਦੀ 4th grade ਵਿੱਚ। ਮਕੈਨਾ ਲੀ ਐਲਰੋਡ 10 ਸਾਲਾਂ ਦੀ 4th grade ਦੇ ਵਿੱਚ। ਐਲੀ ਗਾਰਸੀਆ also in the 4th grade। Tess Mata 4th grade। Annabelle Guadalupe Rodriguez 10 ਸਾਲਾਂ ਦੀ 4th grade ਦੇ ਵਿੱਚ। and Miranda Mathis 11 ਸਾਲਾਂ ਦੀ। ਇਹ ਸਿਰਫ ਕੁਝ ਪਿਕਚਰਾਂ ਸੀ ਤੁਹਾਡੇ ਨਾਲ ਸ਼ੇਅਰ ਕੀਤੀਆਂ। ਸਾਰੇ ਵਿਕਟਮਸ ਦੀ ਪਿਕਚਰਾਂ ਸਾਡੇ ਕੋਲ ਨਹੀਂ ਹੈਗੀਆਂ। ਸਿਰਫ 10 ਬੱਚੇ ਸੀਗੇ ਬਟ 19 ਜਾਨਾਂ ਗਈਆਂ। ਉਨ ਪਰਿਵਾਰਾਂ ਦਾ ਸੋਚੋ ਜਿਨ੍ਹਾਂ ਦੇ ਬੱਚੇ ਵਾਪਸ ਨਹੀਂ ਆਏ। ਐਂਡ ਜਿਸ ਤਰ੍ਹਾਂ ਸਾਡੇ ਗੈਸਟ ਨੇ ਕਿਹਾ ਹੈ, ਇਹ ਚੀਜ਼ ਤੁਹਾਨੂੰ ਇਸ ਕਰਕੇ ਮੈਟਰ ਕਰਨੀ ਚਾਹੀਦੀ ਹੈ ਬਿਕੋਜ਼ ਤੁਹਾਡੀ ਵੋਟ ਮੈਟਰ ਕਰਦੀ ਹੈ। ਅਗਰ ਅਸੀਂ ਆਪਣੇ ਆਪ ਨਾਲ ਹੀ ਜ਼ਿੰਮੇਵਾਰੀ ਸ਼ੁਰੂ ਕਰੀਏ ਕਿ ਪੋਲੀਟੀਸ਼ਨਾਂ ਤਾਂ ਬਾਅਦ 'ਚ ਅਸੀਂ ਚਿੰਤਾ ਕਰਾਂਗੇ, NRA ਲੌਬੀ ਦੀ, ਉਹਨਾਂ ਦੇ ਪੈਸੇ ਦੀ, ਵਾਸ਼ਿੰਗਟਨ DC ਦੀ ਬਾਅਦ 'ਚ ਅਸੀਂ ਚਿੰਤਾ ਕਰਦੇ ਹਾਂ, ਪ੍ਰੈਜ਼ੀਡੈਂਟ ਬਾਈਡਨ ਵੱਲੋਂ ਕੀ ਸਪੀਚ ਦਿੱਤੀ ਗਈ ਉਹਦੀ ਬਾਅਦ 'ਚ ਅਸੀਂ ਚਿੰਤਾ ਕਰਾਂਗੇ। ਪਹਿਲੇ ਅਸੀਂ ਆਪ ਦੀ ਜ਼ਿੰਮੇਵਾਰੀ ਨਿਭਾਈਏ, ਅਸੀਂ ਵੋਟ ਪਾਈਏ ਅਤੇ ਅਸੀਂ ਉਹਨਾਂ ਨੂੰ ਵੋਟ ਪਾਈਏ ਜੋ ਸਾਨੂੰ ਪਤਾ ਹੈ ਸਾਡੀ ਕਮਿਊਨਿਟੀਜ਼ ਨੂੰ ਸੇਫ ਰੱਖਣਗੇ ਬੰਦੂਕਾਂ ਤੋਂ ਅਤੇ ਬੰਦੂਕਾਂ ਦੇ ਇਨਫਲੂਐਂਸ ਤੋਂ, ਉਸ ਪੈਸੇ ਤੋਂ ਜੋ ਪ੍ਰੋਫਿਟ ਨੂੰ ਲੋਕਾਂ ਦੀ ਜਾਨਾਂ ਉੱਤੇ ਰੱਖਦਾ ਹੈ। ਉਸ ਚੀਜ਼ ਤੋਂ ਬਚਾਉਣ ਲਈ ਤੁਹਾਡੀ ਵੋਟ ਮੈਟਰ ਕਰਦੀ ਹੈ। ਇਸ ਸਟੋਰੀ ਦੇ ਵਿੱਚ ਜਿਸ ਤਰ੍ਹਾਂ ਹੋਰ ਡਿਵੈਲਪਮੈਂਟਸ ਹੁੰਦੀਆਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ, ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ। ਅਤੇ ਇੱਕ ਵਾਰੀ ਫਿਰ ਅਸੀਂ ਬੇਨਤੀ ਕਰਦੇ ਹਾਂ, ਅਰਦਾਸ ਜ਼ਰੂਰ ਕਰਿਓ ਉਨ ਪਰਿਵਾਰਾਂ ਲਈ ਜਿਨ੍ਹਾਂ ਦੇ ਬੱਚੇ ਲੌਟ ਕੇ ਸਕੂਲ ਤੋਂ ਨਹੀਂ ਆਏ। ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਸਾਨੂੰ ਹੁੰਦੇ ਹੋ ਇਜਾਜ਼ਤ। ਸਤਿ ਸ਼੍ਰੀ ਅਕਾਲ।